गया भाई। चाचा जी, चाचा जी किथे हो? ओ करे या पालो पुत, ओ मैं केड़ा मसिया नु हुन गया हां। चाचा जी तुसी ना कर रही हो ते तुहाडा वेलण भतीज पोटू शाह किथे आ? ओ पुत, ओ पोटू ओ किसाना दीयां रैलियां च किसाना नु सपोर्ट करन गया आ। चाचा जी तुसी बड़े भोले हो, ओ किसाना नु सपोर्ट सपोर्ट करन नहीं गया आ, ओदे कोल अपने घर दी सपोर्ट नहीं हुंदी, उन्हें रैलियां च किसाना दी सपोर्ट की करनी आ? हैं ओ चल ओनू आवाज मार, फिर बुला ओनू जरा। पोटू शाह, पोटू शाह। पालो पोते इन्नी नहीं बुलाई दा, मैं बुलाना ओनू। तुसी बुला के वेख लो। आ पोटू शाह पीला चा। तुमने पुकारा और हम चले आए, पीते हैं अदरक वाली चाय। तुमने पुकारा और हम चले आए, ए हैं। ओ पोटू चाह ता बनूगी जे घर च खंड पत्ती होगी, ते खंड पत्ती ता होगी जे कोई कम करेगा ते। मैं ते चाचा जी इनू कह कह के थक गई हां, आ हुन तुसी ही पूछ लो। आ फिर पोटू की कम करना है तू? चाचा मैं तेनू दसा, मैं इदा दा कम करना चाहना, जद मैं कम ते जावा हर अद्धे घंटे बाद मेरे थल्लेओ गड्डी चेंज होवे। ते जा फिर, जाके ते रेलवे फ्लाईओवर दी उत्ते खड़ा हो जा, हर अद्धे घंटे बाद ओथो गड्डी चेंज होया करेगी। ओ कदे जम्मू ते भी आ गई, कदे फ्लाइंग मेल आ गई, ते जदो सारियां चल गईयां ते एंड ते मान लो फिर इंजन आ गया। इंजन आ गया नाल ही तुहानू खबरानी पोटू इंजन दे थल्ले आ गया। चाचा जी इन्ने कोई काम नहीं करना। चाचा मैं तेनू दसा, मैं कोई इदां दा काम करना चाहना कि जद मैं काम ते जावां मेरे आले दुआले कुड़ियां दा घेरा पिया होवे। ते फिर तू इदां कर, ज्योति चौक विच जाके गोल गप्पियां दी रेड़ी ला ला, सारी दिहाड़ी तेरे आले दुआले ना कुड़ियां दा घेरा पिया रहूगा। पर एक गल है, पानी दे विच ना खट्टा ना पाई। खट्टा क्यों ना पावां? क्योंकि तेरा मुंह देख के कुड़ियां दा मन खट्टा हो जाना है। मैं तेनू किया कोई काम कर ले काम। पल्लो मैं तेनू दसा, लॉकडाउन दे विच मेरे हड हराम हो गए घर बह बह के, मैं चाहना मैं घरे लम्मा पिया रोटी खावा। एदा भी एक तरीका मेरे कोल हैगा। दसो। बाहर जा, जाके अपना एक्सीडेंट करवा के लत्ता बाहा तड़वा, तेनू लम्मे पे नु मैं मंजे ते कहूंगी बे पोटू शाह अल सवेर दा ब्रेकफास्ट खा ला, दोपहर दा लंच खा ला, रात दा डिनर खा ला। जदों बना बना के चाचा ही थागे उदन कहना अल्ला पोटू शाह जहर खा ला। ओ पुत लड़ी क्यों जांदे हो, एक काम कर पोटू शाह तू ना बाहर चला जा। चाचा मैं हुन बाहर आया, बाहर ही खड़ा सी, तुसी आवाज मार के अंदर बुलाया। ओहो ओए ओ बाहर नहीं, दूजा बार। दूसरा बार ते चाचा सवेरे जाईदा, हुन तां दोपहर हो गई आ। ओहो वे हेलमेट दे मुंह आ लिया। चाचे दा कहन दा मतलब आ कनेडा, अमेरिका, इंग्लैंड, आस्ट्रेलिया, न्यूजीलैंड दी गल करदे आ? फॉरेन दी? फॉरेन दी गल करदे, मेरा पासपोर्ट ते मेरा बनया नहीं बाहर, मैं ड्राइविंग लाइसेंस ते चला जावां। ओहो ओ पोटू, जे आप नहीं बाहर जा सकदा ते तू कोई फिर ना होर काम कर, तू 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 लोकां नू बाहर भेज। चाचा गल ते वैसे तेरी ठीक है, जिन्ने साडे पंजाब दे लोग ट्रैवल एजेंटां नू पैसे दे चुके आ, जे ओना पैसा किते समुंदर च सुट्टिया हुंदा ते उत्थे हुण तक नोटां दा पुल बन जाणा सी, ते लोकां ने बसां च कनेडा जाया करना सी, ऑटो कनेडा जाया करने सी, ए पहला पुल होना सी जिदा टुट होण दा घट खतरा ते लुट होण दा ज्यादा होया करना सी। चाचा जी आपां ट्रैवल एजेंसी तां खोल लईए, पर अपा खोलांगे किथे, जगह तो अपने कोल है नहीं। खोल है पालो पुत, अब तेरी जगह आया वाह। लॉकडाउन च बड़िया बिल्डिंगा बड़े दफ्तर खाली हुए ने। वो एक मेरा दोस्त है, वो भी ट्रैवल एजेंटी दा ही काम करता सी, ओदा दफ्तर खाली पिया आ, तुसी आज ही जाके वेख लो। ए वे चाचा जी दफ्तर है किथे आ? ओ पुत हुशियारपुर रोड ते मिकासा बिल्डिंग च। न ते ठीक है पालो, खिच पे तैयारी, दफ्तर देखने आ जा। बैठ मोटरसाइकिल ते। सीधा हो गया जो सीटे ना, भेजे यूके नड़े कनेडा। सीधा हो गया जो सीटे ना, भेजे यूके नड़े कनेडा। पालो ऑफिस ते अपना सेट हो गया। हाय ऑफिस अपना सेट हो गया, किते पोटू हुन आपा भी सेट हो जाइए। क्यों नहीं पालो, सच्चे पाशा करेगा, आपा जरूर सेट होवांगे। चल मैं इथे काउंटर ते खड़दा, तू मोरे जाके होका दे, मैं देखा तू किवें कस्टमर ना डील कर दी। ले
ਇਹਦੇ 'ਚ ਕਿਹੜਾ ਵੱਡੀ ਗੱਲ ਹੈ? ਲੋ ਹੁਣੇ ਕਰਕੇ ਦੱਸਦੀ ਆ। ਹੈ ਚਲੋ ਵੀ ਚਲੋ, ਚਲੋ ਵੀ ਚਲੋ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ। ਇਹ ਪਾਲੋ ਪਾ ਟਰੈਵਲ ਏਜੰਸੀ ਖੋਲੀ ਆ, ਕੋਈ ਲਿਬੜ ਵਾਲਿਆਂ ਦੀ ਬੱਸ ਨਹੀਂ ਪਾਈ। ਸਮਝ ਆਈ? ਬੜੇ ਪਿਆਰ ਦੇ ਨਾਲ ਹੋਕਾ ਦਿਓ, ਬੜੇ ਪਿਆਰ ਨਾਲ। ਪਿਆਰ ਨਾਲ? ਹਾਂ। ਚਲੋ ਵੀ ਚਲੋ ਵੀ ਚਲੋ ਵੀ ਚਲੋ, ਕੈਨੇਡਾ, ਕੈਨੇਡਾ, ਆਸਟ੍ਰੇਲੀਆ, ਆਸਟ੍ਰੇਲੀਆ, ਰਸ਼ੀਆ, ਰਸ਼ੀਆ। ਇਹ ਕੰਟਰੀਆਂ ਪਿਛਲੇ ਹਫ਼ਤੇ ਬਣੀਆਂ, ਇਹ ਤੇ ਪੂਰੇ ਮੈਪ 'ਚ ਹੀ ਹਨਗੀਆਂ। ਕਿਨ੍ਹਾਂ ਦੇ ਨਾਂ ਲਈ ਜਾਨੀ ਆ? ਚਲੋ ਇਹਨਾਂ ਗੱਲਾਂ ਨੂੰ ਛੱਡੋ, ਮੈਂ ਤੁਹਾਨੂੰ ਦੱਸਾਂ, ਇਹ ਆਪਾਂ ਟ੍ਰੈਵਲ ਏਜੰਸੀ ਖੋਲੀ ਆ, ਇੱਥੇ ਬਹੁਤ ਪੜ੍ਹੇ ਲਿਖੇ ਲੋਕਾਂ ਨੇ ਆਣਾ ਆ, ਤੇ ਉਹਨਾਂ ਨੂੰ ਅੰਗਰੇਜ਼ੀ ਵੀ ਆਉਂਦੀ ਹੋਣੀ ਆ। ਭਲਾ ਤੈਨੂੰ ਅੰਗਰੇਜ਼ੀ ਆਉਂਦੀ ਆ? ਥੋੜੀ ਬਹੁਤ ਆਉਂਦੀ ਆ। ਤੇ ਜੇ ਕੋਈ ਅੱਗੋਂ ਜ਼ਿਆਦਾ ਬੋਲੇ? ਫੇਰ ਮੈਨੂੰ ਪਸੀਨਾ ਆਉਂਦਾ। ਮੈਂ ਤੇਰੀ ਅੰਗਰੇਜ਼ੀ ਚੈੱਕ ਕਰਦੀ ਆ, ਤੂੰ ਇੱਧਰ ਆ। ਠੀਕ ਹੈ, ਮੈਂ ਆ ਜਾਣਾ ਇੱਧਰ। ਇਹ ਕਿਹੜੀ ਗੱਲ ਆ, ਜਿੰਨੀ ਕਹਿੰਦੀ ਆ ਓਨੀ ਕ ਮੈਂ ਸੁਣਾ ਦੇਣਾ। ਹਾਂ ਦੇਖ, ਮੈਂ ਨਾ ਕੁਝ ਪੰਜਾਬੀ ਦੇ ਸੈਂਟੈਂਸ ਬੋਲਦੀ ਆ, ਤੂੰ ਉਹਦੀ ਅੰਗਰੇਜ਼ੀ ਬਣਾ। ਮੈਂ ਕਿਹਾ ਤੁਸੀਂ ਭਾਵੇਂ ਫਾਰਸੀ ਬੋਲੋ, ਮੈਂ ਉਹਦੀ ਰਸ਼ਨ ਬਣਾ ਦੇਣਾ। ਬੋਲੋ ਸਹੀ। ਮੈਨੂੰ ਅੰਗਰੇਜ਼ੀ ਆਉਂਦੀ ਆ। ਇੰਗਲਿਸ਼ ਕਮ ਟੂ ਮੀ। ਮੈਂ ਆਮ ਆਦਮੀ ਨਹੀਂ। ਆਈ ਐਮ ਨਾਟ ਮੈਂਗੋ ਮੈਨ। ਗੋਲੀਆਂ ਚਲਦੀਆਂ ਪਈਆਂ ਸੀ। ਦ ਟੈਬਲੇਟ ਆਰ ਵਾਕਿੰਗ ਔਨ ਦ ਰੋਡ। ਮੈਂ ਉਹ ਕੰਮ ਕੀਤਾ। ਆਈ ਡਨ ਦੈਟ ਵਰਕ। ਕਰਦਾ ਰਿਹਾ ਤੇ ਕਰਦਾ ਹੀ ਰਿਹਾ। ਡਨ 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 ਡਨ। ਓਏ ਹੋਏ, ਹੋ ਗਈ ਇਹ ਧੰਨ ਧੰਨ। ਪੋਟੂ ਸ਼ਾ, ਮੈਂ ਤੇ ਗਈ ਆ ਤੈਨੂੰ ਮੰਨ। ਮੈਨੂੰ ਨਾ ਮੰਨ, ਮੈਂ ਕਿਹੜਾ ਬਾਬਾ ਛੂ ਛੜਾਕਾ। ਲੈ ਪਾਲੋ, ਠੀਕ ਹੈ, ਹੁਣ ਤੂੰ ਟਰੈਵਲ ਏਜੰਸੀ ਸੰਭਾਲ ਤੇ ਮੈਂ ਮਾੜਾ ਜਿਹਾ ਥਾਣੇ ਜਾਣਾ। ਹਾਏ, ਥਾਣੇ ਨਾ, ਥਾਣੇ ਜਾ ਕੇ ਤੂੰ ਕੀ ਕਰਨਾ? ਪਾਲੋ ਹੁਣ ਟਰੈਵਲ ਏਜੰਸੀ ਖੋਲੀ ਆ ਤੇ ਪੁਲਿਸ ਮਹਿਕਮੇ ਨਾਲ ਸਾਨੂੰ ਕੰਮ ਪੈਂਦਾ ਹੀ ਰਹਿਣਾ। ਠੀਕ ਹੈ ਪਾਲੋ, ਮੈਂ ਹੁਣ ਚੱਲਦਾ ਥਾਣੇ, ਤੂੰ ਨਾ ਇੱਥੋਂ ਫ੍ਰੀ ਹੋ ਕੇ ਤੇ ਘਰੇ ਆ ਜੀ। ਠੀਕ ਆ? ਓਕੇ, ਚੱਲ ਬੈਠ ਕੇ ਕੱਢ। 1, 2, 3 ਅਗੇ ਤੂੰ ਫੜ ਲੈਣਾ, ਤੈਨੂੰ ਬਿਨਾਂ ਕਾਗਜ਼ਾਂ ਤੋਂ ਮੋਟਰਸਾਈਕਲ ਚਲਾਉਂਦੇ ਤਾਂ ਫੇਰ ਵੇਖੀ। ਨਹੀਂ ਜੀ, ਮੈਂ ਨਹੀਂ ਚਲਾਉਂਦਾ, ਮੈਨੂੰ ਜਾਣ ਦੋ। ਚੱਲ ਭੱਜ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿੱਧਰ ਮੂੰਹ ਚੱਕਿਆ? ਮੂੰਹ ਚੱਕ ਕੇ ਆਉਣਾ ਸੀ, ਜਿਵੇਂ ਮੂੰਹ ਘਰੇ ਰੱਖ ਕੇ ਆਉਂਦਾ। ਗੱਲ ਫਿਰ ਮੈਂ ਇਸ਼ਾਰਾ ਨਾ ਕਰਨਾ ਸੀ, ਊ ਆ ਈ। ਗੱਲਾਂ ਨਾ ਬਣਾਓ, ਮੁੱਦੇ ਤੇ ਆਓ। ਮੁੱਦੇ ਤੇ ਨਹੀਂ ਮੈਡਮ ਜੀ, ਆ ਜਾਂਦਾ, ਇਸ ਕਰਕੇ ਮੈਂ ਮੋਟਰਸਾਈਕਲ ਤੇ ਆਇਆ। ਸ਼੍ਰੀਮਾਨ ਜੀ, ਕੰਮ ਕੀ ਹੈ? ਕੰਮ ਕੰਮ ਜੀ, ਮੈਂ ਖੋਲੀ ਹੈ ਟਰੈਵਲ ਏਜੰਸੀ। ਬਸ ਬਸ ਬਸ, ਮੈਂ ਸਮਝ ਗਈ, ਤੁਸੀਂ ਖੋਲੀ ਹੈ ਟਰੈਵਲ ਏਜੰਸੀ ਤੇ 2 ਨੰਬਰ 'ਚ ਤੁਸੀਂ ਬੰਦੇ ਭੇਜਣੇ ਨੇ ਬਾਹਰ, ਇੱਥੇ ਪੁਲਿਸ ਨਾਲ ਸੈਟਿੰਗ ਕਰਨ ਆਏ ਹੋ। ਉਹ ਮੈਂ ਤੁਹਾਡੇ ਨਾਲ ਮੈਡਮ ਜੀ ਗੱਲ ਨਹੀਂ ਕਰਦਾ, ਤੁਸੀਂ ਮੈਨੂੰ ਦੱਸੋ SHO ਸਾਹਿਬ ਕਿੱਥੇ ਨੇ? SHO ਸਾਹਿਬ ਅੰਦਰ ਬੈਠੇ ਨੇ। ਮਾੜਾ ਜਿਹਾ ਉਹਨਾਂ ਨੂੰ ਕਹੋ ਕਿ ਪੋਟੂ ਸ਼ਾਹ ਆਇਆ। ਅੱਛਾ, ਮੈਂ ਫੋਨ ਕਰਦੀ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ, ਬਾਹਰ ਤੁਹਾਨੂੰ ਮਿਲਣ ਵਾਸਤੇ ਕੋਈ ਬੁੱਲੇ ਸ਼ਾਹ ਜੀ ਆਏ ਨੇ। ਬੁੱਲੇ ਸ਼ਾਹ ਨਹੀਂ, ਪੋਟੂ ਸ਼ਾਹ, ਪੋਟੂ ਸ਼ਾਹ। ਜਾਓ ਜਾਓ, ਬੁਲਾਇਆ ਅੰਦਰ ਤੁਹਾਨੂੰ। ਪੋਟੂ ਏਜੰਟ ਬਣ ਗਿਆ ਭਾਈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਮੈਨੂੰ ਜੀ ਪਿੰਦੂ ਜੋਲ ਜੁੱਕੇ ਵਾਲਿਆਂ ਨੇ ਭੇਜਿਆ। ਅੱਛਾ, ਆਓ, ਬੈਠੋ ਬੈਠੋ ਬੈਠੋ। ਬਈ ਸਾਡੇ ਨਾਲ ਕੀ ਕੰਮ ਪੈ ਗਿਆ ਅੱਜ ਉਹਨਾਂ ਨੂੰ? ਕੰਮ SHO ਸਾਹਿਬ ਏਦਾਂ ਕਿ ਸਾਡੇ ਪੰਜਾਬ ਦੀ ਪੁਲਿਸ ਕੋਰੋਨਾ ਵਾਇਰਸ ਦੇ ਦੌਰਾਨ ਫਰੰਟ ਲਾਈਨ ਤੇ ਆ ਕੇ ਕੰਮ ਕੀਤਾ। ਉਹਨਾਂ ਨੇ ਆਪਣੇ ਪਰਿਵਾਰਾਂ ਦੀ, ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਦਿਨ ਰਾਤ ਜਿਹੜੀ ਹੈ ਜਨਤਾ ਦੀ ਸੇਵਾ ਕੀਤੀ ਆ। ਸੋ ਉਹਨਾਂ ਨੇ 2,500 ਮੈਡੀਕਲ ਕਿੱਟਾਂ ਪੁਲਿਸ ਪ੍ਰਸ਼ਾਸਨ ਨੂੰ ਪ੍ਰੋਵਾਈਡ ਕਰਾਈਆਂ ਨੇ, ਮੇਰੇ ਘਰੇ ਪਈਆਂ ਨੇ, ਤੁਸੀਂ ਮੁਲਾਜ਼ਮ ਘੱਲ ਕੇ ਤੇ ਮੰਗਵਾ ਲਿਓ ਜੀ। ਵਾਹ ਰੱਬਾ, ਜਿਉਂਦੇ ਰਹਿਣ ਸਾਡੇ ਪਿੰਦੂ ਜੋਲ ਵਰਗੇ ਨਾਰੀ ਭਰਾ, ਜੋ ਹਮੇਸ਼ਾ ਵਿਦੇਸ਼ਾਂ ਵਿੱਚ ਰਹਿ ਕੇ ਇੱਥੇ ਦੇਸ਼ ਭਲਾਈ ਦਾ ਕੰਮ ਕਰਦੇ ਆ। ਬਈ ਕੌਣ ਕਹਿੰਦਾ ਪੰਜਾਬ ਦੀ ਨੁਹਾਰ ਸਰਕਾਰਾਂ ਨੇ ਬਦਲੀ ਹੈ? ਤੇ ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਕਿ ਪੰਜਾਬ ਦੀ ਜਿਹੜੀ ਨੁਹਾਰ ਹੈ ਇਹ NRI ਯਾਰਾਂ ਨੇ ਬਦਲੀ ਆ। ਬਈ ਸਾਡੇ NRI ਯਾਰਾਂ ਨੇ ਬਦਲੀ ਹੈ। ਠੀਕ ਹੈ SHO ਸਾਹਿਬ, ਮੈਂ ਫਿਰ ਚੱਲਦਾ, ਤੁਸੀਂ ਮੁਲਾਜ਼ਮ ਘੱਲ ਕੇ ਤੇ ਕਿੱਟਾਂ ਮੈਡੀਕਲ ਮੰਗਵਾ ਲਿਓ। ਕੋਈ ਗੱਲ ਨਹੀਂ ਜੀ, ਤੁਸੀਂ ਚਲੋ, ਮੈਂ ਮੰਗਵਾ ਲਿਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਸੁਰਿੰਦਰ, ਹਾਂਜੀ ਸਰ, ਲੈ ਆ ਜਾ ਕੇ। ਉਹ ਪਾਲੋ, ਕਿਵੇਂ ਬਣ ਗਈ ਆ ਰੋਟੀ ਰਾਟੀ? ਆਹੋ, ਬਣ ਗਈ ਆ ਰੋਟੀ। ਆ ਵੈਸੇ ਤੁਸੀਂ SHO ਕੋਲ ਗਏ ਸੀਗੇ, ਕਿੱਦਾਂ ਮਿਲਿਆ SHO? ਮੈਂ ਕਿਹਾ SHO ਤਾਂ ਮੈਡੀਕਲ ਕਿੱਟਾਂ ਬਾਰੇ ਸੁਣ ਕੇ ਬੜਾ ਖੁਸ਼ ਹੋਇਆ, ਤੇ ਨਾਲੇ ਪਾਲੋ ਜਿਹੜੀ ਆਪਣੀ ਪੰਜਾਬ ਦੀ ਪੁਲਿਸ ਆ ਨਾ, ਕੋਰੋਨਾ ਵਾਇਰਸ ਦੇ ਦੌਰਾਨ ਫਰੰਟ ਲਾਈਨ ਤੇ ਆ ਕੰਮ ਕਰਦੀ ਰਹੀ ਆ। ਸਹੀ ਗੱਲ ਆ। ਆ ਵੈਸੇ ਕੋਰੋਨਾ ਵਾਇਰਸ ਤੋਂ ਯਾਦ ਆਇਆ, ਮੈਨੂੰ ਤਾਂ ਲੱਗਦਾ ਇੰਨੇ ਆਪਣੇ ਸਾਰੇ ਤਿਉਹਾਰ ਦੇਖ ਕੇ ਹੀ ਮੁੜਨਾ ਆ। ਉਹ ਤਿਉਹਾਰ ਦੇਖ ਕੇ ਮੁੜ ਜੇ ਕੋਈ ਗੱਲ ਨਹੀਂ, ਜੇ ਇਹਨੇ ਕਿਤੇ ਜਿੱਦ ਫੜ ਲਈ ਨਾ, ਮੈਂ ਰਾਹੁਲ ਤੇ ਸਲਮਾਨ ਦਾ ਵਿਆਹ ਦੇ ਕੇ ਜਾਣਾ, ਫੇਰ ਅਸੀਂ ਨਹੀਂ ਬਚਦੇ। ਆਹੋ, ਜਦੋਂ ਪਹਿਲਾਂ ਕਿਸੇ ਨੂੰ ਛੇਕ ਆਉਂਦੀ ਸੀ ਤਾਂ ਕਹਿੰਦੇ ਸੀ ਭੂਆ ਚੇਤੇ ਕਰਦੀ ਆ, ਮਾਸੀ ਚੇਤੇ ਕਰਦੀ ਆ, ਤੇ ਨਾਨੀ ਚੇਤੇ ਕਰਦੀ ਹੋਣੀ ਆ। ਅੱਜ ਕੱਲ ਜੇ ਬੰਦੇ ਨੂੰ 2-4 ਛੇਕਾਂ ਆ ਜਾਣ ਨਾ, ਤੇ ਬੰਦਾ ਸੋਚਣ ਲੱਗ ਪੈਂਦਾ, ਯਾਰ ਲੱਗਦਾ ਜਮਰਾਜ ਉੱਤੇ ਮੇਰੀ RC ਚੈੱਕ ਕਰਦੇ ਪਿਆ ਕਿ ਕਿੰਨੀ ਕੁ ਬੈਲੈਂਸ ਰਹਿ ਗਈ ਆ। ਪੱਟੂ, ਐ ਨਾ ਕਹਿ,
ਜਿੱਦਾਂ ਹਰ ਚਮਕਦਾ ਹੋਇਆ ਸਮਾਨ ਸੋਨਾ ਨਹੀਂ ਹੁੰਦਾ ਨਾ, ਐਦਾਂ ਹਰ ਖੰਗਣ ਅਤੇ ਛਿੱਕਣ ਵਾਲੇ ਬੰਦੇ ਨੂੰ ਕਰੋਨਾ ਨਹੀਂ ਹੁੰਦਾ। ਪੋਟੂ ਸ਼ਾਹ, ਆ ਜਦੋਂ ਦਾ ਕਰੋਨਾ ਵਾਇਰਸ ਆਇਆ ਆ ਨਾ, ਨਾ ਕੋਈ ਬੀਪੀ ਨਾਲ ਮਰਿਆ, ਨਾ ਕੋਈ ਸ਼ੂਗਰ ਨਾਲ ਮਰਿਆ, ਨਾ ਹੀ ਕੋਈ ਹਾਰਟ ਅਟੈਕ ਨਾਲ ਮਰਿਆ। ਨਹੀਂ ਮਰੇ ਹੋਣਗੇ ਨਾ ਬਿਮਾਰੀਆਂ ਨਾ, ਪਰ ਨਾ ਕਰੋਨਾ ਦਾ ਲੱਗਦਾ ਰਿਹਾ। ਲੈ ਪਾਲੋ ਮੈਂ ਤੈਨੂੰ ਦੱਸਾਂ, ਮੇਰਾ ਇੱਕ ਫਰੈਂਡ ਹਸਪੀਟਲ ਐਡਮਿਟ ਹੋ ਗਿਆ ਕਰੋਨਾ ਦੇ ਦੌਰਾਨ। ਅੱਛਾ। ਤੇ ਨਰਸਾਂ ਨੇ ਉਹਦੀ ਬੜੀ ਸੇਵਾ ਕੀਤੀ, ਬੜਾ ਉਹਦਾ ਧਿਆਨ ਰੱਖਿਆ, ਤੇ ਇੱਕ ਨਰਸ ਨੂੰ ਪਤਾ ਕੀ ਕਹਿੰਦਾ? ਕਹਿੰਦਾ ਜੀ ਤੁਸੀਂ ਤੇ ਮੇਰਾ ਦਿਲ ਹੀ ਕੱਢ ਲਿਆ। ਨਰਸ ਕਹਿੰਦੀ ਨਹੀਂ ਜੀ ਧਿਆਨ ਨਾ ਦੇਖੋ, ਅਸੀਂ ਦਿਲ ਨਹੀਂ, ਅਸੀਂ ਤੁਹਾਡੀ ਕਿਡਨੀ ਕੱਢੀ ਆ। ਲੈ ਪਾਲੋ ਰੋਟੀ ਬਣ ਗਈ ਆ। ਰੋਟੀ ਬਣ ਗਈ ਆ, ਮੈਂ ਤਾਂ ਦੁੱਧ ਨੂੰ ਉਬਾਲਾ ਦਵਾ ਰਹੀ ਸੀ। ਰੋਟੀ ਪਾ ਕੇ ਦੇ, ਚਾਚਾ ਵਿਚਾਰਾ ਬੈਠਾ, ਮੈਂ ਕਿਹਾ ਉਹਨੂੰ ਦੇ ਕੇ ਆਵਾਂ। ਪਾਈ ਪਈ ਆ ਰੋਟੀ, ਚਾਚੇ ਨੂੰ ਵੀ ਰੋਟੀ ਛਕਾ ਦਈਏ। ਜੂਦਾ ਰਹਿ ਪੋਟੂ ਪੁੱਤ, ਉਹ ਜੂਦਾ ਰਹਿ। ਚਾਚਾ ਜੀ ਆ ਲੋ ਰੋਟੀ ਛਕੋ, ਪਾਲੋ ਨੇ ਬੜੇ ਪਿਆਰ ਨਾਲ ਆਪਣੇ ਹੱਥਾਂ ਨਾਲ ਬਣਾਈ ਆ। ਹਾਂ ਬਈ, ਉਹ ਰੋਟੀ ਤੇ ਮੈਂ ਖਾ ਲੈਣਾ ਪੋਟੂ। ਮੈਨੂੰ ਇਹ ਦੱਸੋ ਵੀ ਟਰੈਵਲ ਏਜੰਸੀ ਲਈ ਜਿਹੜਾ ਦਫ਼ਤਰ ਲਿਆਇਆ ਉਹਦੀ ਸੈਟਿੰਗ ਹੋ ਗਈ ਆ? ਚਾਚਾ ਬਹੁਤ ਵਧੀਆ ਦਫ਼ਤਰ ਦੀ ਸੈਟਿੰਗ ਹੋਈ ਆ। ਉਹ ਤੇ ਕੋਈ ਗੱਲ ਨਹੀਂ, ਕੱਲ ਤੋਂ ਬੰਦੇ ਆਉਣੇ ਵੀ ਸ਼ੁਰੂ ਹੋ ਜਾਣਗੇ। ਨਾਲੇ ਮੈਂ ਸੋਸ਼ਲ ਮੀਡੀਆ ਤੇ ਸ਼ੇਅਰ ਕਰਤੀ ਸਾਰੀ ਖਬਰ। ਖਰਾ ਕੀਤਾ, ਤੇ ਪੂਰੇ ਪਿੰਡ ਵਿੱਚ ਵੀ ਫੈਲਾਤੀ ਆ ਖਬਰ। ਇਹ ਦੱਸੋ ਟਰੈਵਲ ਏਜੰਸੀ ਦਾ ਨਾਂ ਕੀ ਰੱਖਿਆ ਤੁਸੀਂ? ਉਹ ਚਾਚਾ ਨਾਂ ਨੂੰ ਕੀ ਆ, ਕੋਈ ਨਹੀਂ ਨਾਂ ਵੀ ਰੱਖ ਲਾਂਗੇ। ਉਹ ਚਲੋ ਨਾਂ ਚ ਕੀ ਰੱਖਿਆ ਆ, ਆ ਬੰਦਿਆਂ ਦੇ ਨਾਂ ਦੀ ਗੱਲ ਸੁਣ ਲੋ। ਉਹ ਸੱਤਾਂ ਪਿੰਡਾਂ ਦੀ ਝੂਠ ਖਾਧੀ ਹੁੰਦੀ ਆ ਬੰਦੇ ਨੇ, ਤੇ ਨਾਂ ਰੱਖਿਆ ਹੁੰਦਾ ਆ ਸੁੱਚਾ ਸਿੰਘ। ਉਹ ਸਾਰੇ ਬੈਂਕਾਂ ਦਾ ਕਰਜਾਈ ਹੁੰਦਾ ਬੰਦਾ, ਤੇ ਨਾਂ ਹੁੰਦਾ ਆ ਧਨੀ ਰਾਮ। ਉਹ ਗੋਡੇ ਗੋਡੇ ਮੂੰਹ ਤੇ ਖੁਸ਼ਕੀ ਹੋਈ ਹੁੰਦੀ ਆ, ਤੇ ਨਾਂ ਹੁੰਦਾ ਆ ਮੱਖਣ ਸਿੰਘ। ਉਹ ਜ਼ਿੰਦਗੀ ਚ ਹਨੇਰਾ ਹੀ ਹਨੇਰਾ ਹੁੰਦਾ ਆ ਬੰਦੇ ਦੇ, ਤੇ ਨਾਂ ਹੁੰਦਾ ਆ ਰੋਸ਼ਨ ਲਾਲ। ਚਾਚਾ ਤੂੰ ਠੀਕ ਕਹਿੰਦਾ, ਮਹੱਲਿਆਂ ਦੇ ਨਾਂ ਵੀ ਸੁਣ ਲਾ। ਸਾਰਾ ਮਹੱਲਾ ਲੜ ਕੇ ਥਾਣੇ ਗਿਆ ਹੁੰਦਾ ਫੈਸਲਾ ਕਰਾਉਣ ਲਈ, ਤੇ ਮਹੱਲੇ ਦਾ ਨਾਂ ਹੁੰਦਾ ਏਕਤਾ ਨਗਰ। ਰਾਤ ਨੂੰ ਸ਼ਰਾਬਾਂ ਪੀ ਕੇ ਲੜ ਕੇ ਇੱਕ ਦੂਜੇ ਦੇ ਸਿਰ ਪਾੜਦੇ ਆ, ਗਾਲਾਂ ਕੱਢਦੇ ਆ। ਮਹੱਲੇ ਦਾ ਨਾਂ ਹੁੰਦਾ ਸ਼ਾਂਤੀ ਵਿਹਾਰ। ਫੋਨ ਆ ਗਿਆ ਚਾਚਾ ਜੀ, ਸੁਣ ਲਾ। ਹੈਲੋ, ਹਾਂਜੀ ਕੌਣ ਬੋਲਦਾ? ਮੈਂ ਬੰਦਾ ਬੋਲਦਾ। ਬੰਦਾ ਬੋਲਦਾ ਤੇ ਮੈਂ ਕਿਹੜਾ ਡਾਇਨਾਸੌਰ ਬੋਲਦਾ? ਪਛਾਣਿਆ ਨੀ, ਤੁਹਾਡੀ ਇੱਥੇ ਫੋਟੋ ਆਉਂਦੀ ਪਈ ਆ। ਮੈਂ ਮੰਗਤਾ ਬੋਲਦਾ। ਮੰਗਤਾ ਬੋਲਦਾ, ਮੈਂ ਫੋਨ ਤੇ ਭੀਖ ਨੀ ਦਿੰਦਾ। ਮੈਂ ਤੁਹਾਨੂੰ ਫੀਸ ਦੇਣੀ ਹੈ। ਸਾਨੂੰ ਭੀਖ ਦੇਣੀ ਹੈ? ਮੇਰੇ ਕਹਿਣ ਦਾ ਮਤਲਬ ਮੈਂ ਤੁਹਾਨੂੰ ਫੀਸ ਦੇਣੀ ਹੈ। ਲੋ ਚਾਚਾ ਜੀ, ਆ ਸੋਸ਼ਲ ਮੀਡੀਆ ਵਾਲਾ ਕੰਮ ਚੱਲ ਪਿਆ, ਮੰਗਤੇ ਦਾ ਫੋਨ ਆਇਆ, ਬਾਹਰ ਜਾਣਾ ਚਾਹੁੰਦਾ। ਉਹ ਭੇਜੋ ਬਾਹਰ। ਠੀਕ ਹੈ ਬਾਈ, ਮੈਨੂੰ ਆਪਦਾ ਐਡਰੈਸ ਸੈਂਡ ਕਰ, ਤੇ ਮੈਂ ਸਵੇਰੇ ਆਪਦੀ ਪਾਰਟਨਰ ਪਾਰਲਰ ਨੂੰ ਲੈ ਕੇ ਤੇਰੇ ਕੋਲੇ ਪਹੁੰਚਦਾ। ਉਹ ਪੋਟੂ ਸ਼ਾਹ, ਜਿਹੋ ਜਿਹੇ ਹਾਲਾਤ ਹੋ ਗਏ ਆ ਨਾ ਸਾਡੇ ਮੁਲਕ ਦੇ, ਹਰ ਕੋਈ ਬੰਦਾ ਬਾਹਰ ਜਾਣਾ ਚਾਹੁੰਦਾ ਆ। ਉਹ ਕੀ ਨੌਜਵਾਨ ਤੇ ਕੀ ਬੱਚੇ, ਓਏ ਆਈਲੈਟਸ ਕਰਕੇ ਤੇ ਵਿਦੇਸ਼ਾਂ ਨੂੰ ਮੂੰਹ ਟੱਡੀ ਫਿਰਦੇ ਨੇ। ਓਏ ਹੁਣ ਤੇ ਇੱਥੇ ਸਾਡੇ ਵਰਗੇ ਬਜ਼ੁਰਗਾਂ ਦਾ ਰੱਬ ਹੀ ਵਾਲੀ ਆ। ਉਹ ਦਿਨ ਦੂਰ ਨਹੀਂ ਜਦੋਂ ਇੰਡੀਆ ਗੇਟ ਤੇ ਲਿਖਿਆ ਹੋਊਗਾ ਵੀ ਸਾਰਾ ਹਿੰਦੁਸਤਾਨ ਕਿਰਾਏ ਲਈ ਖਾਲੀ ਆ, ਸਾਰਾ ਹਿੰਦੁਸਤਾਨ ਕਿਰਾਏ ਲਈ ਖਾਲੀ ਆ। ਅੱਲਾਹ ਦੇ ਨਾਂ ਤੇ ਦੇ ਬਾਬਾ, ਮੌਲਾ ਦੇ ਨਾਂ ਤੇ ਦੇ ਬਾਬਾ, ਉਹ ਰੱਬ ਦੇ ਨਾਂ ਤੇ ਦੇ ਬਾਬਾ, ਮੈਂ ਤੇਰੇ ਆਸਰੇ ਵੇ ਬਾਬਾ, ਉਹ ਈਸ਼ਵਰ ਦੇ ਨਾਂ ਤੇ ਦੇ ਬਾਬਾ, ਉਹ ਰੱਬ ਦੇ ਵਾਸਤੇ ਕੁਛ ਤਾਂ ਦੇ ਬਾਬਾ। ਆ ਮੇਰੀ ਗੱਲ ਸੁਣ ਬਈ, ਮੰਗਤਿਆ ਉਹ ਤਾਂ ਇੱਕੋ ਹੀ ਆ, ਤੇ ਤੂੰ ਅਲੱਗ ਅਲੱਗ ਉਹਦੇ ਨਾਂ ਕਿਉਂ ਲਈ ਜਾਂਦਾ? ਉਹ ਤਾਂ ਮੈਨੂੰ ਵੀ ਪਤਾ, ਉਹ ਇੱਕ ਹੀ ਆ। ਪਰ ਤੁਸੀਂ ਕੌਣ ਆ? ਮੈਂ ਆ ਟਰੈਵਲ ਏਜੰਟ ਪੋਟੂ ਸ਼ਾਹ, ਤੇ ਇਹ ਆ ਮੇਰੀ ਪਾਰਟਨਰ ਪਾਲੋ। ਤੁਹਾਡਾ ਫੋਨ ਆਇਆ ਸੀ, ਵੈਸੇ ਮੈਨੂੰ ਇੱਕ ਗੱਲ ਦੱਸੋ, ਤੁਸੀਂ ਇੰਨੇ ਹੱਟੇ ਕੱਟੇ ਹੋ ਕੇ ਆਹ ਭੀਖ ਕਿਉਂ ਮੰਗ ਰਹੇ ਹੋ? ਮੇਰੀ ਗੱਲ ਸੁਣੋ, ਹੱਟਾ ਤੇ ਮੈਂ ਠੀਕ ਆ, ਕੱਟਾ ਨਹੀਂ ਮੈਨੂੰ ਕਹਿਣਾ। ਕੱਟਾ ਕਿਉਂ ਨਹੀਂ ਕਹਿਣਾ? ਨਾ ਮੈਂ ਤੁਹਾਡੀ ਮੱਝ ਦਾ ਕਿਹੜਾ ਦੁੱਧ ਚੁੰਮ ਕੇ ਦੌੜਿਆ ਆ। ਨਾ ਹੈਗੇ ਤੁਸੀਂ ਮੰਗਤੇ ਆ, ਤੇ ਰੋਬ ਤੁਹਾਡਾ ਡੀਸੀਆਂ ਵਾਲਾ ਨਾ ਹੋਵੇ ਕਿਉਂ ਨਾ ਜੀ, ਅਸੀਂ ਖਾਨਦਾਨੀ ਮੰਗਤੇ ਆ, ਖਾਨਦਾਨੀ। ਚਲੋ ਫਿਰ ਐ ਕਰੋ, ਆਪਣੇ ਖਾਨਦਾਨ ਤੇ ਮਾੜਾ ਚਾਨਣਾ ਪਾਓ। ਨਾ ਸਾਡੇ ਖਾਨਦਾਨ ਤੇ ਪਹਿਲਾਂ ਕਿਹੜਾ ਹਨੇਰਾ ਸੀਗਾ? ਇਹਨਾਂ ਦੇ ਕਹਿਣ ਦਾ ਮਤਲਬ ਆ ਕਿ ਆਪਣੇ ਖਾਨਦਾਨ ਬਾਰੇ ਦੱਸੋ। ਸਾਡੇ ਦਾਦੇ ਦਾ ਨਾਂ ਸੀਗਾ ਬਾਦਸ਼ਾਹ ਮੰਗਤਾ, ਤੁਹਾਡੇ ਜਿਹੜੇ ਡੈਡੀ ਦਾ ਨਾਂ ਸੀ ਉਹ ਸੀਗਾ ਕਿੰਗ ਮੰਗਤਾ, ਤੇ ਤੇਰਾ ਨਾਂ ਫਿਰ ਪੱਕਾ ਪ੍ਰਿੰਸ ਮੰਗਤਾ ਹੋਣਾ। ਉਹ ਮਹਾਰਾਜ, ਤੁਹਾਨੂੰ ਕਿਵੇਂ ਪਤਾ ਲੱਗ ਗਿਆ? ਇਹਦਾ ਮਤਲਬ ਤੁਸੀਂ ਪੱਕੇ ਏਜੰਟ ਆ, ਉਹ ਮੈਨੂੰ ਛੇਤੀ ਛੇਤੀ ਬਾਹਰ ਭੇਜ ਦਿਓ। ਬਾਹਰ ਭੇਜ ਦਿਓ? ਤੈਨੂੰ ਬਾਹਰ ਰੇਲ ਤੇ ਬਿਠਾ ਕੇ ਭੇਜ ਦਈਏ ਭਾ? ਇਹ ਪ੍ਰੋਸੀਜਰ ਹੁੰਦਾ ਵਾ, ਪਾਸਪੋਰਟ ਜਮ੍ਹਾਂ ਕਰਾਣੇ ਪੈਂਦੇ ਆ, ਫਾਈਲਾਂ ਭਰਨੀਆਂ ਪੈਂਦੀਆਂ, ਮਨੀ ਜਮ੍ਹਾਂ ਕਰਾਣੀ ਪੈਂਦੀ ਆ, ਫੇਰ ਕਿਤੇ ਜਾ ਕੇ ਵੀਜ਼ਾ ਲੱਗਦਾ। ਮੈਨੂੰ ਇਹ ਦੱਸੋ ਕਿ ਤੁਸੀਂ ਬਾਹਰ ਇਕੱਲਿਆਂ ਨੇ ਜਾਣਾ ਆ? ਨਾ ਜੀ ਨਾ, ਮੇਰੀ GF ਨੇ ਜਾਣਾ। ਇਹ ਮੈਂ BSF ਤੇ ਸੁਣਿਆ ਸੀ, ਇਹ GF ਕੀ ਹੋਇਆ ਬਈ? ਉਹ ਮੈਂ ਤੁਹਾਨੂੰ ਦੱਸਦਾ ਜੀ, ਗਰਲਫ੍ਰੈਂਡ। ਗਰਲਫ੍ਰੈਂਡ?
ਮੰਗਤੇ ਨੇ ਗਰਲਫ੍ਰੈਂਡ ਵੀ ਰੱਖੀ ਆ। ਉਹ ਮੰਗਦਾ ਤਾਂ ਜੀ ਮੈਂ ਸਿਰਫ ਪੈਦਲ ਹੀ ਆ, ਘੁੰਮਣ ਲਈ ਤਾਂ ਮੈਂ ਫੋਰਚੂਨਰ ਗੱਡੀ ਰੱਖੀ ਆ। ਅੱਛਾ, ਬਾਹਰ ਜਾਣ ਵਾਸਤੇ ਨਾ ਇਹ 50-60 ਲੱਖ ਰੁਪਇਆ ਲੱਗਦਾ ਦੋ ਜਾਣਿਆਂ ਦਾ, ਹੈਗਾ ਤੁਹਾਡੇ ਕੋਲ? ਉਹ ਕਿਹੜੀਆਂ ਗੱਲਾਂ ਕਰਦੇ ਆ ਤੁਸੀਂ, 70-80 ਹਜ਼ਾਰ ਰੁਪਇਆ ਸਾਡੇ ਕੋਠੇ ਦੀ ਛੱਤ ਤੇ ਖਿਲ ਰਿਹਾ ਫਿਰਦਾ। ਛੱਤ ਤੇ ਖਿਲ ਰਿਹਾ ਫਿਰਦਾ ਤੇ ਇੰਨੀਆਂ ਹਨੇਰੀਆਂ ਚੱਲਦੀਆਂ ਕਦੇ ਉੜੇ ਨੀ ਮੰਗਤਿਆ? ਮੇਰੀ ਗੱਲ ਸੁਣੋ, ਕਦੀ ਢੇਲੀਆਂ ਚਵਾਨੀਆਂ ਵੀ ਉੜਦੀਆਂ ਦੇਖੀਆਂ? ਮੰਗਤਾ ਜੀ ਇਹ ਦੱਸੋ ਕਿ ਤੁਸੀਂ ਬਾਹਰ ਕਿਉਂ ਜਾਣਾ ਚਾਹੁੰਦੇ ਹੋ? ਬਾਹਰ ਮੈਂ ਜੀ ਇਸ ਕਰਕੇ ਜਾਣਾ ਚਾਹਨਾ, ਇੱਥੋਂ ਪਰੇਸ਼ਾਨ ਹੋ ਗਿਆ ਰੁਪਈਆ ਚਵਾਨੀ ਮੰਗ ਮੰਗ ਕੇ। ਬਾਹਰ ਜਾ ਕੇ ਮੈਂ ਡਾਲਰਾਂ ਚ, ਪੌਂਡਾਂ ਦੇ ਵਿੱਚ, ਯੂਰੋ ਦੇ ਵਿੱਚ ਜਾ ਕੇ ਨਾ ਵਧੀਆ ਵਧੀਆ ਭੀਖ ਮੰਗਣੀ ਚਾਹੁੰਦਾ। ਮੰਗਤਾ ਜੀ ਮੇਰੀ ਗੱਲ ਸੁਣੋ, ਇਹ ਤੁਸੀਂ ਆਪਣਾ ਤੇ ਆਪਣੀ ਗਰਲਫ੍ਰੈਂਡ ਦਾ ਜਿਹੜਾ ਪਾਸਪੋਰਟ ਹੈ ਸਾਡੇ ਦਫ਼ਤਰ ਪਹੁੰਚਾ ਦੇਣਾ ਤੇ ਮਨੀ ਵੀ ਟ੍ਰਾਂਸਫਰ ਕਰ ਦੇਣਾ। ਕਾਰਡ ਦੋ ਇਹਨਾਂ ਨੂੰ। ਆਲੋ ਜੀ ਆਇਆ ਕਾਰਡ। ਉਹ ਪੈਸੇ ਜੀ ਮੈਂ ਤੁਹਾਡੇ ਤੱਕ ਪਹੁੰਚਦਾ ਕਰ ਦਾਂਗਾ, ਵੈਸੇ ਜੇ 30-40 ਰੁਪਏ ਲੈਣੇ ਆ ਤੇ ਲੈ ਜਾਓ। ਫੋਟੋ ਏਜੰਟ ਬਣ ਗਿਆ। ਆ ਵੇਖ ਲਾ, ਆ ਮੰਗਤਾ ਆਪਣੀ ਗਰਲਫ੍ਰੈਂਡ ਨੂੰ ਫੋਰਨ ਲੈ ਕੇ ਜਾ ਰਿਹਾ ਤੇ ਤੂੰ ਮੈਨੂੰ ਅੱਜ ਤੱਕ ਰੈਣਕ ਬਾਜ਼ਾਰ ਤੱਕ ਨਹੀਂ ਲੈ ਕੇ ਗਿਆ। ਉਹ ਪਾਲੋ ਮੇਰੀ ਟ੍ਰੈਵਲ ਏਜੰਸੀ ਚੱਲਣ ਦੇ, ਮੈਂ ਤੈਨੂੰ ਇਟਲੀ, ਫਰਾਂਸ, ਜਾਪਾਨ ਘੁਮਾ ਕੇ ਲਿਆਉਂਗਾ। ਹੈ ਇਟਲੀ, ਫਰਾਂਸ, ਜਾਪਾਨ ਲੈ ਕੇ ਜਾਊਂਗਾ ਨਾ? ਕੰਟਰੀਆਂ ਦੇ ਨਾਮ ਤੈਨੂੰ ਪਤਾ ਹੈ? ਤੈਨੂੰ ਪਤਾ ਵੀ ਹੈ ਉੱਥੇ ਕਰੰਸੀ ਕਿਹੜੀ ਚੱਲਦੀ ਆ? ਲੈ ਦੱਸ, ਕਿਉਂ ਨਹੀਂ ਪਤਾ ਹੈ? ਸਾਨੂੰ ਪਤਾ ਹੈ, ਸਭ ਪਤਾ ਹੈ। ਫਿਰ ਮੈਨੂੰ ਐਂ ਦੱਸ ਕਿ ਆਹ ਦੁਬਈ ਵਿੱਚ ਕੀ ਚੱਲਦਾ ਆ? ਦੁਬਈ ਦੇ ਵਿੱਚ ਨਾ ਦਰਾਮ ਚੱਲਦੇ ਆ। ਅੱਛਾ, ਤੇ ਸਾਊਦੀ ਅਰਬ ਦੇ ਵਿੱਚ ਦਿਨਾਰ ਚੱਲਦੇ ਆ। ਆ ਯੂਰਪ ਦੇ ਵਿੱਚ ਯੂਰੋ ਚੱਲਦੇ ਆ। ਹਾਂ, ਤੇ ਇੰਗਲੈਂਡ ਦੇ ਵਿੱਚ ਪੌਂਡ ਚੱਲਦੇ ਆ। ਅੱਛਾ, ਤੇ ਕੈਨੇਡਾ ਦੇ ਵਿੱਚ? ਕੈਨੇਡਾ ਚ ਡਾਲਰ ਚੱਲਦੇ ਆ। ਹੁਣ ਫਿਰ ਮੈਨੂੰ ਦੱਸ ਕਿ ਪਾਕਿਸਤਾਨ ਵਿੱਚ ਕੀ ਚੱਲਦਾ? ਉੱਥੇ ਤਾਂ ਨਾ ਹੀ ਪੁੱਛ। ਕਿਉਂ? ਉੱਥੇ ਬੰਬ ਚੱਲਦੇ ਆ, ਬਰਾਤ ਜਾਂਦੀ ਕਾਰ ਚ ਤੇ ਆਂਦੀ ਅਖਬਾਰ ਚ। ਚੱਲ ਇਹ ਤਾਂ ਤੈਨੂੰ ਪਤਾ, ਪਰ ਮੈਨੂੰ ਅੱਜ ਇਹ ਗੱਲ ਪਤਾ ਲੱਗ ਗਈ ਕਿ ਤੇਰੇ ਵਿੱਚ ਵੀ ਨਾ ਟ੍ਰੈਵਲ ਏਜੰਟਾਂ ਵਾਲੇ ਰੰਗ ਆਈ ਗਏ ਨੇ। ਜੇ ਹੁਣ ਟ੍ਰੈਵਲ ਏਜੰਟ ਬਣਿਆ ਤੇ ਰੰਗ ਵੀ ਆਉਣੇ ਸੀ। ਵੈਸੇ ਤੈਨੂੰ ਪਤਾ ਟ੍ਰੈਵਲ ਏਜੰਟ ਹੈ ਨਾ ਜਿਹੜੇ ਗਿਰਗਿਟ ਵਾਂਗੂ ਰੰਗ ਬਦਲਦੇ ਆ। ਰੰਗ ਬਦਲਦੇ ਆ, ਨਾਲ ਨਾਲ ਆਫਿਸ ਵੀ ਬਦਲਦੇ ਆ। ਇਹ ਰੰਗ ਤੋਂ ਮੈਨੂੰ ਯਾਦ ਆਇਆ ਕਿ ਸਭ ਤੋਂ ਮਹਿੰਗਾ ਰੰਗ ਕਿਹੜਾ ਹੁੰਦਾ? ਪਾਲੋ ਸਭ ਤੋਂ ਮਹਿੰਗਾ ਰੰਗ ਹੁੰਦਾ ਪੀਲਾ। ਪੀਲਾ? ਉਹ ਕਿੱਦਾਂ? ਪਤਾ ਨਹੀਂ, ਸਾਡੀ ਗੁਆਂਢਣ ਕਹਿੰਦੀ ਸੀ ਪੋਟੂਸ਼ਾ ਕੁੜੀ ਦੇ ਹੱਥ ਪੀਲੇ ਕੀਤੇ, 10 ਲੱਖ ਰੁਪਇਆ ਲੱਗ ਗਿਆ। ਮੈਨੂੰ ਤਾਂ ਲੱਗਦਾ ਤੂੰ ਰੋਜ਼ ਨਾ ਬਦਾਮ ਖਾਂਦਾ ਆ। ਨਾ, ਮੈਂ ਨਹੀਂ ਰੋਜ਼ ਬਦਾਮ ਖਾਂਦਾ। ਵੈਸੇ ਰੋਜ਼ ਬਦਾਮ ਖਾਣਾ ਹੁੰਦਾ ਕੀ ਆ? ਹੋਣਾ ਕੀ ਆ, ਬਦਾਮ ਖਤਮ ਹੋ ਜਾਂਦੇ ਆ। ਤੇਰੀਆਂ ਗੱਲਾਂ ਤੋਂ ਲੱਗਦਾ ਤੂੰ ਨਾ ਬੜਾ ਸਿਆਣਾ ਹੋ ਗਿਆ ਆ। ਸਿਆਣਾ ਮੈਂ ਪੀਰਾਂ ਦੀ ਜਗ੍ਹਾ ਤੇ ਬੈਠਾ ਹੋਇਆ ਹਾਂ ਜਾਂ ਮੈਂ ਲੋਕਾਂ ਦੀ ਝਾੜੇ ਕਰਦਾ ਫਿਰਦਾ? ਸਿਆਣਾ ਮੈਂ ਜੀ, ਯੰਗਸਟਰ ਆ। ਮੇਰੇ ਕਹਿਣ ਦਾ ਮਤਲਬ ਇੰਟੈਲੀਜੈਂਟ ਹੋ ਗਿਆ। ਇੰਟੈਲੀਜੈਂਟ ਤੇ ਮੈਂ ਹੈਗਾ ਆ, ਪਰ ਇੱਕ ਗੱਲ ਆ, ਮੰਗਤੇ ਦੀ ਬੋਣੀ ਆਪਾਂ ਕਰ ਆਂਦੇ ਆ ਪਰ ਹਜੇ ਤੱਕ ਦਫ਼ਤਰ ਚ ਕੋਈ ਆਇਆ ਹੀ ਨਹੀਂ। ਆ ਗਿਆ ਜੀ, ਆ ਗਿਆ। ਮੀ ਆਈ ਕਮ ਇਨ ਸਰ, ਮੈਂ ਅੰਦਰ ਆ ਜਾਵਾਂ। ਹੋਰ ਕਿੰਨਾ ਕੁ ਅੰਦਰ ਆਉਣਾ, ਮੂਰੇ ਤਾਂ ਦਫ਼ਤਰ ਹੀ ਖਤਮ ਹੋ ਜਾਂਦਾ। ਐ ਤੁਹਾਡੀ ਤਾਰੀਫ ਹਜੇ ਤੱਕ ਤਾਂ ਕਿਸੇ ਨੇ ਕੋਈ ਕੀਤੀ ਨਹੀਂ ਤੇ ਅੱਗੇ ਉਹ ਕਿਸੇ ਨੇ ਕਰਨੀ ਵੀ ਨਹੀਂ। ਹੋ ਨਾ ਕਰਿਓ ਜੀ, ਪਰ ਜਨਾਬ ਪੀਏ ਪੀਏ ਮੈਂ ਤੈਨੂੰ ਸ਼ਰਾਬੀ ਲੱਗਦਾ? ਉਹ ਨਹੀਂ ਨਹੀਂ ਜਨਾਬ, ਸ਼ਰਾਬ ਤਾਂ ਮੈਂ ਵੀ ਨਹੀਂ ਪੀਂਦਾ, ਪਰ ਪੀਏ ਵੇ ਜੇ ਤੂੰ ਪੀਣੀ ਆ ਤੇ ਕੱਲਾ ਡਫਲਾ ਉਹਨੂੰ ਕਹਤੇ ਕਹੀ ਜਾਂਦਾ ਪੀਏ ਪੀਏ ਪੀਏ। ਨਹੀਂ ਨਹੀਂ ਮੈਡਮ ਜੀ, ਮੈਂ ਤਾਂ ਇਹ ਕਿਹਾ ਕਿ ਪੀਏ ਤੂੰ ਮੇਰੇ ਹੱਥੋਂ ਜ਼ਹਿਰ ਪੀ ਲੈਣਾ ਆ। ਉਹ ਨਹੀਂ ਨਹੀਂ ਮੈਡਮ ਜੀ, ਮੈਂ ਤਾਂ ਇਹ ਕਹਿ ਰਿਹਾ ਸੀ ਬਾਹਰ ਐਮਐਲਏ ਮਲੂਕ ਚਾਂਜੀ ਦਾ ਪੀਏ ਆਇਆ ਏ ਤੇ ਮੈਂ ਸੋਚਿਆ ਪਹਿਲਾਂ ਤੁਹਾਨੂੰ ਪੁੱਛ ਲਵਾਂ ਫੇਰ ਹੀ ਉਹਨੂੰ ਅੰਦਰ ਭੇਜਾਂ। ਇੱਕ ਪੁੱਛਣ ਵਾਲੀ ਗੱਲ, ਜਾਂ ਜਲਦੀ ਜਲਦੀ ਲੈ ਕੇ ਆ। ਅੱਛਾ ਜੀ, ਅੱਛਾ ਹੁਣੇ ਲੈ ਕੇ ਆਉਣਾ ਪੀਏ? ਬਾਹਰ ਖੜਾ ਜੀ, ਬਾਹਰ ਖੜਾ, ਬਾਹਰ ਖੜਾ। ਲੈ ਦੇਖ ਲਾ ਪਾਲੋ, ਆ ਪਹਿਲਾਂ ਸਾਨੂੰ ਮੰਤਰੀਆਂ ਨਾਲ ਕੰਮ ਪੈਂਦਾ ਹੁੰਦਾ ਸੀ ਤੇ ਸਮਾਂ ਵਾਹਿਗੁਰੂ ਦੀ ਕਿਰਪਾ ਨਾਲ ਕਿੰਨਾ ਚੇਂਜ ਹੋ ਗਿਆ। ਅੱਜ ਮੰਤਰੀਆਂ ਦੇ ਪੀਏ ਸਾਨੂੰ ਮਿਲਣ ਆ ਰਹੇ ਆ। ਹਾਲੋ ਆ ਗਏ? ਅਲੇ ਭੇਜ ਦਿੱਤਾ ਵੀਰੂ ਨੇ। ਪੋਟੂ ਸਾਹਿਬ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂ, ਹੁਕਮ ਕਰੋ ਜੀ। ਆ ਹੁਕਮ ਤਾਂ ਜੀ, ਦੇਖੋ ਜੀ, ਮੈਨੂੰ ਐਮਐਲਏ ਸਾਹਿਬ ਨੇ ਆਖਿਆ ਕਿ ਪੋਟੂ ਸਾਹਿਬ ਨੂੰ ਮਿਲ ਕੇ ਆਓ। ਅੱਛਾ, ਤੁਸੀਂ ਪਹਿਲਾਂ ਐਂ ਦੱਸੋ, ਏ ਠੰਡਾ ਪੀਓਗੇ ਕਿ ਚਾਹ ਪੀਓਗੇ? ਉਹ ਪਾਲੋ ਠੰਡਾ ਤਾਂ ਰਹਿਣ ਹੀ ਦੇ, ਠੰਡਾ ਪੀ ਕੇ ਨਾ ਬੰਦਾ ਠੰਡਾ ਪੈ ਜਾਂਦਾ, ਜਿਹੜੀ ਗੱਲ ਕਰਨਾ ਹੁੰਦਾ ਉਹ ਵੀ ਠੰਡੀ ਪੈ ਜਾਂਦੀ ਆ। ਚਲੋ ਕੋਈ ਨੀ, ਫਿਰ ਚਾਹ ਪਿਲਾ ਦਿੰਦੇ ਆ ਜੀ। ਨਾ ਨਾ, ਚਾਹ ਵੀ ਰਹਿਣ ਹੀ ਦਿਓ, ਚਾਹ ਪੀ ਕੇ ਪਤਾ ਕੀ ਹੁੰਦਾ, ਬੰਦਾ ਕੁਝ ਜ਼ਿਆਦਾ ਗਰਮ ਹੋ ਜਾਂਦਾ, ਬੰਦੇ ਨੂੰ ਗਰਮੀ ਹੋਣੀ ਸ਼ੁਰੂ ਹੁੰਦੀ, ਕਈਆਂ ਦਾ ਤਾਂ ਬੀਪੀ ਵੱਧ ਜਾਂਦਾ। ਚਲੋ ਕੋਈ ਗੱਲ ਨੀ, ਮੈਨੂੰ ਤਾਂ ਮੰਤਰੀ ਸਾਹਿਬ ਨੇ ਆਖਿਆ ਕਿ ਮੰਤਰੀ ਸਾਹਿਬ ਦਾ ਮੁੰਡਾ ਹੈ ਟੀਟੂ ਤੇ ਉਹ ਅਬਰੋਡ ਜਾਣਾ ਚਾਹੁੰਦਾ ਹੈ। ਐਮਐਲਏ ਸਾਹਿਬ ਨੇ ਤੁਹਾਡੀ ਸੋਸ਼ਲ ਮੀਡੀਆ ਤੇ ਐਡ ਦੇਖੀ ਸੀ, ਲੈ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ। ਆ ਨੀਟੂ ਸਾਹਿਬ ਦੇ ਡਾਕੂਮੈਂਟ ਨੇ ਤੇ ਬਾਕੀ ਦੀ ਗੱਲ ਉਹਨਾਂ ਦੇ ਫਾਰਮ ਹਾਊਸ ਤੇ ਕਰ ਲਈਓ। ਠੀਕ ਹੈ ਜੀ, ਮੈਂ ਚੱਲਦਾ। ਇੱਕ ਗੱਲ ਆ, ਮੰਤਰੀ ਸਾਹਿਬ ਦਾ ਮੁੰਡਾ ਬਾਹਰ ਚੱਲ ਜਾਵੇ, ਦੇਖਿਓ ਕਿਤੇ ਤੁਹਾਨੂੰ ਅੰਦਰ ਨਾ ਜਾਣਾ ਪੈ ਜਾਵੇ। ਸਤਿ ਸ੍ਰੀ ਅਕਾਲ। ਭੇਜ ਦਿਆਂਗੇ ਜੀ, ਭੇਜ ਦੇਵਾਂਗੇ, ਕੋਈ ਨੀ। ਲੈ
कमाल होगी पोटुशा, आ पहला मंत्री अपना काला धन विदेशा नु भेज दे सी, ते हुण किते इना नु डर पै गया कि उधर काला धन गवाच ना जावे, ते अपने बच्चे मगर चौकीदार करन लई भेजन लग गए। वी अज पुतली कार चौक विच एक्सीडेंट होया, ते अद्धा घंटा हुंदा ही रिया। हैं चाचा जी, आ किवें दी खबरां पढ़दे हो, केड़ा एक्सीडेंट सी जेड़ा अद्धा घंटा हुंदा रिया? ओ नहीं पोटू पुत, आ वेख एक्सीडेंट ते एवें माड़ा जिहा होया, बाकी ते अद्धा घंटा फैसला ही हुंदा रिया। चाचा जी किवें दी खबरां पढ़दे हो? अगे कल लुधियाने बस अड्डे बर्फ डिग पी। चाचा जी इन्नी गर्मी पैंदी पी है, बर्फ किवें डिग पी? नहीं काका तू समझिया नहीं पुत्तू, एक मुंडा साइकिल ते बर्फ लेके जांदा सी, ते ओदा कैरियर ढिला सी, ओदे कैरियर तो बर्फ डिग पी। अच्छा इदां बर्फ डिग पी, मैं क्या करा समझिया वाली बर्फ डिग पी। ओ छड्ड परे तू खबरां नू, तू ये दस पी तू ट्रैवल एजेंटी खोली है, ओ तेरा ट्रैवल एजेंटी दा काम किवें चल रहा है? चाचा जी हजे काम ते ठीक ही है, बाकी जदों पैसे आणगे उदों कार भी ले लांगे। अच्छा ये दस वी बंदे बुंदे आउणे जाणे शुरू होए तेरे उत्थे? चाचा जी एक मंगते दी फाइल आई आ, एक अज मैं एमएलए मलूक चंद दे घरे जाणा, उन्हें अपने मुंडे नूं बाहर भेजना। ओ पोटू मैं ते रब अगे यही दुआ करदा आ वी मंगतिया ते एमएलए दे बच्चियां दे नाल नाल तेरी ट्रैवल एजेंटी च कलाकार भी आउण। ओ मैं कलाकारां दा बड़ा वड्डा फैन। चाचा जी तुसीं केड़े कलाकार दे फैन हो? मैं सोहे मियां दा। चाचा जी ओ सोहे मियां नी, ओ बोहे मियां। बोहे मियां? बोहे मियां? ओ पोटू तू बोहे मियां को रैप कर सकदा? चाचा जी मैं रैप बोहे मियां को कर लूंगा, पर ओदे को मेरे को जलेबियां नहीं काढ़ोनियां। चाचा जी तुसी बोहे मियां तो अलावा पंजाबी कलाकारां दी क्यों नहीं फैन? मैं ते ना पोटू हुण पंजाबी कलाकारां दा बड़ा वड्डा फैन हो गया। चाचा ओ क्यों? ਭਈ ਪਹਿਲਾਂ ਤੇ ਗਾਣੇ ਬੋਲਦੇ ਸੀ ਪਿਸਤੌਲਾਂ ਤੇ ਰਫਲਾਂ ਵਾਲੇ, ਉਹ ਜਦੋਂ ਦੇ ਕਿਸਾਨਾਂ ਦੇ ਨਾਲ ਰੈਲੀਆਂ 'ਚ ਜਾ ਕੇ ਬੈਠੇ ਆ ਨਾ ਉਹਨਾਂ ਨੂੰ ਸਪੋਰਟ ਕਰਨ ਲਈ, ਬਸ ਮੈਂ ਉਦੋਂ ਦਾ ਉਹਨਾਂ ਦਾ ਫੈਨ ਹੋ ਗਿਆ। ਭਈ ਪੋਟੂ ਮੈਂ ਤੇ ਤੈਨੂੰ ਵੀ ਇਹ ਸਲਾਹ ਦਿੰਦਾ ਆ ਵੀ ਆਪਣਾ ਕੰਮ ਕਾਰ ਸੈੱਟ ਕਰ ਲੈ, ਆ ਜ਼ਮੀਨਾਂ ਪਤਾ ਨੀ ਸਰਕਾਰ ਨੇ ਸਾਡੇ ਕੋਲ ਰਹਿਣ ਦੇਣੀਆਂ ਕਿ ਨਹੀਂ। ਲੈ ਬਾਪੂ ਜੀ ਐਵੇਂ ਕਿਵੇਂ ਨੀ ਸਾਡੇ ਕੋਲ ਜ਼ਮੀਨਾਂ ਰਹਿਣ ਦੇਣੀਆਂ, ਮਿੱਟੀ ਸਾਡੀ ਮਾਂ ਏ। ਆ ਮਿੱਟੀ ਤੁਹਾਡੀ ਮਾਂ ਆ ਤੇ ਸਿਮਟ ਤੁਹਾਡਾ ਪਿਓ ਹੋਣਾ, ਵੱਜਦੀ ਤੁਹਾਡੀ ਭੂਆ ਲੱਗਦੀ ਹੋਣੀ, ਸਰੀਆ ਤੁਹਾਡਾ ਨਾਨਾ ਹੋਣਾ ਜਿਹੜਾ ਲੈਂਟਰ 'ਚ ਪੈਂਦਾ। ਜ਼ਮੀਨਾਂ ਦੇ ਵਿੱਚ ਤੁਸੀਂ ਨਾ ਟੰਗ ਅੜਾਇਆ ਕਰੋ। ਚਾਚਾ ਜੀ ਆਪਣੇ ਭਤੀਜ ਨੂੰ ਸਮਝਾਓ ਕਿ ਅੱਜ ਕੱਲ ਔਰਤਾਂ ਮਰਦਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ ਨੇ, ਤੇ ਨਾਲੇ ਜੇ ਮੈਂ ਤੈਨੂੰ ਰੋਟੀ ਖਵਾ ਸਕਦੀ ਆ, ਤੇਰੇ ਕੱਪੜੇ ਧੋ ਸਕਦੀ ਆ, ਤੇਰੇ ਕੱਪੜੇ ਪ੍ਰੈਸ ਕਰ ਸਕਦੀ ਆ, ਤੈਨੂੰ ਕੱਪੜੇ ਪਵਾ ਸਕਦੀ ਆ, ਤੇ ਜ਼ਮੀਨਾਂ ਦੀ ਗੱਲ ਵਿੱਚ ਕਿਉਂ ਨਹੀਂ ਟੰਗ ਅੜਾ ਸਕਦੀ ਆ? ਪਾਲੋ ਸਵੇਰੇ ਸਵੇਰੇ ਮੇਰਾ ਮੂਡ ਨਾ ਖਰਾਬ ਕਰ, ਮੈਂ ਅੱਜ ਐਮਐਲਏ ਮਲੂਕ ਚੰਦ ਦੇ ਘਰੇ ਜਾਣਾ ਤੇ ਉਹਨਾਂ ਕੋਲੋਂ ਪਾਸਪੋਰਟ ਚੱਕਣੇ ਆ। ਤੇ ਫਿਰ ਇੱਥੇ ਖੜਾ ਕੀ ਕਰਦਾ, ਜਾ ਛੇਤੀ। ਆਓ ਚਾਚਾ ਜੀ ਉੱਠੋ ਇਧਰੋਂ, ਮੈਂ ਚੱਲਾਂ। ਇਹ ਕਿਹਦਾ ਫੋਨ ਆ ਗਿਆ? ਹੈਲੋ ਕੌਣ? ਉਹ ਮੈਂ ਜੱਗੂ ਦਾਦਾ ਬੋਲਦਾ। ਮੇਰੇ ਦਾਦੇ ਮਰਨ ਤਾਂ ਬੜੀ ਦੇਰ ਹੋ ਗਈ ਆ। ਮੈਂ ਬਦਮਾਸ਼ ਜੱਗੂ ਦਾਦਾ ਬੋਲਦਾ। ਬਦਮਾਸ਼ ਜੱਗੂ ਦਾਦਾ? ਏਦਾਂ ਕਰ ਮੇਰੇ ਅੱਡੇ ਤੇ ਆ ਜਾ। ਮੈਂ ਤੇ ਕਦੇ ਬੱਸ ਅੱਡੇ ਨਹੀਂ ਆਇਆ, ਤੁਹਾਡੇ ਅੱਡੇ ਤੇ ਕੀ ਕਰਨਾ ਨਾ? ਉਹ ਤੂੰ ਏਦਾਂ ਆਏਗਾ ਕਿ ਤੈਨੂੰ ਚੱਕ ਕੇ ਲੈ ਕੇ ਆਈਏ। ਉਹ ਨਹੀਂ ਨਹੀਂ ਕੋਈ ਨੀ ਮਹਾਰਾਜ, ਚੱਕਣ ਦੀ ਕੋਈ ਲੋੜ ਨੀ, ਮੈਂ ਆਪੇ ਆ ਜਾਣਾ। ਵੈਸੇ ਤੁਹਾਡਾ ਅੱਡਾ ਹੈ ਕਿੱਥੇ? ਉਹ ਘੁੜਕੇ ਪਿੰਡ ਭੱਠੇ ਤੇ ਆ। ਤੁਹਾਡਾ ਫਿਰ ਭੱਠਾ ਬਹਿ ਗਿਆ। ਠੀਕ ਹੈ ਜੀ, ਠੀਕ ਹੈ। ਸਿੱਧਾ ਹੋ ਗਿਆ ਜੋ ਸੀ ਟੇਡਾ ਭੇਜੇ ਯੂਕੇ ਨਾਲੇ ਕੈਨੇਡਾ। ਥੋੜਾ ਬਾਲਾ ਹੁੰਦਾ ਸੀ ਹੁਣ ਜੰਟ ਬਣ ਗਿਆ, ਮੋਟੂ ਏਜੰਟ ਬਣ ਗਿਆ, ਮੋਟੂ ਏਜੰਟ ਬਣ ਗਿਆ, ਮੋਟੂ ਏਜੰਟ ਬਣ ਗਿਆ, ਮੋਟੂ ਏਜੰਟ ਬਣ ਗਿਆ। ਓਏ ਮੁੰਡਿਓ, ਦੁਕਾਨਾਂ ਵਾਲਿਆਂ ਕੋਲੋਂ ਖੋਂਦੇ ਹੋ ਨਾ ਪੈਸੇ, ਹੁਣ ਰੇੜੀ ਰੂੜੀ ਵਾਲਿਆਂ ਕੋਲ ਵੀ ਖੋਇਆ ਕਰੋ। ਜੱਗੂ ਦਾਦਾ ਜੀ ਤੁਸੀਂ ਮੈਨੂੰ ਬੁਲਾਇਆ ਤੇ ਪੋਟੂ ਸ਼ਾਹ ਹਾਜ਼ਰ ਹੋ ਗਿਆ। ਉਹ ਪੋਟੂ ਸ਼ਾਹ ਮੈਂ ਸੁਣਿਆ ਤੇਰਾ ਕੰਮ ਬੜਾ ਵਧੀਆ ਚੱਲ ਰਿਹਾ ਹੋਵੇ। ਕੰਮ ਤੇ ਬਹੁਤ ਵਧੀਆ ਚੱਲ ਰਿਹਾ, ਹੁਣ ਤੁਸੀਂ ਮੇਰੇ ਕੋਲ ਵੀ ਹਫ਼ਤਾ ਲਾਉਂਗੇ? ਉਹ ਹਫ਼ਤਾ ਕੀ, ਉਹ ਤੇ ਤੋਂ ਮਹੀਨਾ ਵੀ ਨਹੀਂ, ਉਹ ਤੇ ਤੋਂ ਸਾਲ ਵੀ ਨਹੀਂ ਲਵਾਂਗੇ। ਤੇ ਮੈਨੂੰ ਫਿਰ ਇੱਥੇ ਕਿਉਂ ਬੁਲਾਇਆ? ਉਹ ਦਰਅਸਲ ਨਾ ਮੈਂ ਲੋਕਾਂ ਕੋਲੋਂ ਪੈਸੇ ਖੋ ਖੋ ਕੇ ਨਾ ਥੱਕ ਗਿਆ। ਥੱਕ ਗਏ ਤਾਂ ਤਿੰਨ ਬੰਦੇ ਖੜੇ ਲੱਤਾਂ ਕਟਵਾ ਲੈਣੀਆਂ ਸੀ। ਉਹ ਨਹੀਂ ਨਹੀਂ ਨਹੀਂ, ਉਹ ਮੈਂ ਦਰਅਸਲ ਨਾ ਕੈਨੇਡਾ ਘੁੰਮਣਾ ਚਾਹੁੰਦਾ। ਅੱਛਾ ਅੱਛਾ, ਕੈਨੇਡਾ ਘੁੰਮਣਾ ਚਾਹੁੰਦੇ ਹੋ? ਤੇ ਕੋਈ ਨੀ, ਕੈਨੇਡਾ ਘੁਮਾ ਦਿੰਨੇ ਆ। ਦੱਸ ਤੂੰ ਕਿੰਨੇ ਪੈਸੇ ਲਏਗਾ? ਪੈਸੇ ਜੱਗੂ ਦਾਦਾ ਜੀ ਮੈਂ ਤੇ ਇੱਕ ਬੰਦੇ ਦਾ 25 ਲੱਖ ਰੁਪਇਆ ਲੈਣਾ। 25 ਲੱਖ? 25। ਓਏ ਜਾ ਪੈਸੇ ਲੈ ਕੇ ਆ। ਬਸ ਤੁਸੀਂ ਮੈਨੂੰ 25 ਲੱਖ ਦਿਓ ਤੇ 25 ਦਿਨਾਂ ਚ ਤੁਹਾਡਾ ਵੀਜ਼ਾ ਲੱਗ ਜਾਏਗਾ। ਠਾ ਤੁਹਾਨੂੰ ਸਿੱਧਾ ਹੀ ਕੈਨੇਡਾ ਪਹੁੰਚਾਉਣਾ। ਪੱਕਾ? ਕੈਨੇਡਾ ਭਿਜਵਾ ਦਿੰਨਾ। ਓਹੋ ਲੈ ਫਿਰ
25 लाख रुपया। ओके ओए मुंडियो, ओ तुहाडा जग्गू दादा बाहर जाऊ। जनाब जनाब तुसी जा सकते हो जी। कमाल दी गल है, पहला तुसी कहंदे सी एमएलए साहब किते गए होए आ, हुण एमएलए साहब कंध टप के आ गए, बंदा कमंदा देखिया करो। जाओ जी जाओ। कमाल दी गल है। राजनीति मेनू ना दसो, मेनू राजनीति ने पाल पोस एडा वड्डा कीता। की मतलब? मतलब राज मेरे डैडी दा नाम ते नीति मेरी मम्मी आ, हो गया ना राजनीति। मैं तेनु एक सलाह देवां, वोटां च क्यों नहीं खड़ा हो जांदा? तेरे वर्गे किन्ने कॉमेडियन कोई एमपी बन गया ते बन के कुर्सियां सांभ के ही बह गए, और तुम ही मार के ते ट्राई। ओ एमएलए साहब, तुसी इलेक्शन ते खड़े होण दी गल करदे आ, मैं ते आपदियां लत्तां ते नहीं खड़ा हो सकदा। पंजाब च लै गया एमएलए साहब दी गल नूं, ओ मैं सीरियस कह रहा तेनु। एमएलए साहब मैं सीरियसली एक बारी इलेक्शन ते खड़ा होया, मैं अपना चोन निशान रख लिया अंब, मैं जिथे भी वोटा मंगन जाता सी मैनू कहंदे सी पोटू तू इत्थे अंब लैणा आ। ओ तो बाद मैं एमएलए साहब दूजे घरे गया, मैं कहा जी सत श्री अकाल, मैं कहा मैं तुहाडे इलाके तो जी उम्मीदवार पोटू शाह, मेरा चोन निशान है साइकिल ते तुसी मेरे साइकिल दा ध्यान रखोगे? ओ कहंदे दफा हो जा, साडी ते अपनी लूना चोरी होई आ। तेनू किसी ने सीरियसली लिया ही नहीं। ओ तो बाद एमएलए साहब मैं सौ खा ली के मैं लाइटां वाले चौंक च खड़ा होके भीख मंग लूंगा, पर वोटां नहीं मंगूंगा। पोटू शाह, ए राजनीति है राजनीति, इन्नी जल्दी नहीं हार मन्नी दी। जो मैं पहली बारी खड़ा होया सी ना, मैं भी हार गया सी। एमएलए साहब उस तो बाद की होया? होना की सीगा, शाम नू 40-50 बंदे आ गए अफसोस करन लई। तुहाडी यार मित्र? आहो, मैं क्या साले, 40-50 कट्ठे होके आ गए हैं, जे तुसी सारे वोट पा देंदे शायद मैं तां भी जित जांदा। एमएलए साहब वैसे तुसी राजनीति च पैर किदां रखिया? मैं ऐ करके राज लिखिया नीति लिखिया उपर पैर रखता। एदा पैर रखिया? लै भी पोटू, कमेडी बहुत हो गई, हुण आपां आईए सीरियस मुद्दे ते। आजो, आ हैगा अपना सपुत्र। ठीक है, इनू भेजना आपां कनेडा। ठीक है जी। मैं तेनू एदे पासपोर्ट दीआं फोटोआं लगा सेंड करन। ठीक है जी। कारवाई शुरू कर दे। पेमेंट किन्नी सी? 25 लाख ने? 25 लाख। लै हुण ही पा दिंदे 25 लाख। ਲੈ ਵੀ ਪੋਟੂ, ਮੈਂ ਪਾਤਾ 25 ਲੱਖ ਰੁਪਈਆ। 25 ਲੱਖ ਰੁਪਈਆ? ਮੈਂ ਕਿਹਾ ਪਾਲੋ, ਹਾਂ ਐਮਐਲਏ ਸਾਹਿਬ ਨੇ ਮੇਰੇ ਅਕਾਊਂਟ 'ਚ 25 ਲੱਖ ਰੁਪਈਆ ਪਾ ਦਿੱਤਾ। ਹਾਏ, ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ, 25 ਕੁ ਲੱਖ ਮੇਰੇ ਅਕਾਊਂਟ 'ਚ ਹੋਰ ਪੈ ਗਿਆ, ਫਿਰ ਤੈਨੂੰ ਮੇਤੇ ਵਿੱਚ ਯਕੀਨ ਨਹੀਂ ਆਉਣਾ। ਯਕੀਨ ਦਵਾਣਾ ਨਾ, ਤੇ ਮੇਰੇ ਅਕਾਊਂਟ ਵਿੱਚ 2 ਕੁ ਲੱਖ ਰੁਪਈਆ ਪਵਾ ਦਿਓ, ਮੈਂ ਵੀ ਕਿਤੇ ਸ਼ੋਪਿੰਗ ਕਰਨ ਜਾਵਾਂ। ਤੇਰੀ ਸ਼ੋਪਿੰਗ ਦਾ ਮੈਨੂੰ ਪਤਾ, ਦੁਕਾਨ ਤੇ ਜਾ ਕੇ ਕੱਪੜੇ ਵਾਲੀ ਕਹਿਣਾ ਹਰਾ ਵੀ ਦਿਖਾ ਦਿਓ, ਨੀਲਾ ਵੀ ਦਿਖਾ ਦਿਓ, ਕਾਲਾ ਵੀ ਦਿਖਾ ਦਿਓ, 150 ਸੂਟ ਉਹਨਾਂ ਦੇ ਖਲਵਾ ਕੇ, ਫਿਰ ਕਹਿਣਾ ਮੈਨੂੰ ਨਹੀਂ ਕੋਈ ਪਸੰਦ ਆਇਆ, ਭਾਈ ਕੋ ਦੂਸਰੀ ਦੁਕਾਨ ਦਿਖਾ ਦੇ। ਹੁਣ ਮੈਂ ਸੂਟ ਨਹੀਂ ਪਾਉਣੇ, ਹੁਣ ਤਾਂ ਮੈਂ ਜੀਨ ਟੋਪ ਤੇ ਨਾਲ ਪਲਾਜੋ ਪਾਉਣੇ ਨੇ। ਤੂੰ ਪਲਾਜੋ ਨਾ ਪਾਇਆ ਕਰ, ਪਲਾਜੋ ਪਾ ਕੇ ਜਦ ਤੂੰ ਤੁਰੀ ਆਉਣੀ ਆ ਨਾ, ਐ ਲੱਗਦਾ ਜਿਵੇਂ ਦੁਸਹਿਰੇ ਵਾਲਾ ਰਾਵਣ ਤੁਰਿਆ ਆਉਂਦਾ। ਓਹੋ, ਰਹਿੰਦੇ ਰਹਿੰਦੇ, ਹੁਣ ਤਾਂ ਮੈਂ ਆ ਹਾਲੀਵੁੱਡ ਵਾਲਾ ਅਸਲਮ ਨੀ, ਉਹਦੇ ਸਲੂਨ ਤੇ ਜਾਣਾ ਏ, ਤੇ ਫਿਰ ਮੈਂ ਪੈਡੀਕਿਓਰ ਕਰਾਇਆ ਕਰਨੀ, ਸਪਾ ਕਰਾਇਆ ਕਰਨੀ, ਤੇ ਫਿਰ ਮੈਂ ਰਿਬੋਨਡਿੰਗ ਵੀ ਕਰਵਾ ਹੀ ਲੈਣੀ ਆ। ਮੈਂ ਸਮਝ ਗਿਆ, ਘਰੋਂ ਤੂੰ ਮੇਰੀ ਵਾਈਫ ਬਣ ਕੇ ਜਾਣਾ ਤੇ ਉੱਥੋਂ ਚੜੇਲ ਬਣ ਕੇ ਘਰੇ ਆਉਣਾ। ਓਹੋ, ਅਨਪੜਾ, ਪਾਰਲਰ ਏਦਾਂ ਦੀ ਚੀਜ਼ ਆ, ਏਦਾਂ ਦੀ ਚੀਜ਼ ਆ, ਇੱਕ ਚੜੇਲ ਨੂੰ ਵੀ ਨਾ ਬਹੁਤ ਵਧੀਆ ਮਾਡਲ ਬਣਾ ਸਕਦੀ ਆ। ਹੁਣ ਮੈਂ ਸਮਝ ਗਿਆ ਰਾਖੀ ਸਾਵਨ ਦੀ ਖੂਬਸੂਰਤੀ ਦਾ ਰਾਜ਼। ਹੁਣ ਨਾ ਤੂੰ ਜ਼ਿਆਦਾ ਗੱਲਾਂ ਨਾ ਕਰ, ਕੋਈ ਪਾਰਟੀ ਪੂਰਟੀ ਕਰ, ਖਾਣ ਪੀਣ ਲਈ ਮੰਗਵਾ ਕੁਛ। ਲੈ ਆਪਾਂ ਹੁਣੇ ਵੀਰੂ ਨੂੰ ਫੋਨ ਕਰ ਦਿੰਨੇ। ਆ ਵੀਰੂ। ਜੀ ਜਨਾਬ। ਯਾਰ ਕੁਛ ਖਾਣ ਲਈ ਲਿਆ? ਪੀਣ ਨੂੰ ਵੀ? ਖਾਣ ਪੀਣ ਨੂੰ ਕਹਿ ਰਿਹਾ ਮੈਂ, ਏਦਾਂ ਕਰੀ ਆਪਣਾ ਰਸਗੁੱਲੇ ਲਿਆਈ, ਬਨਾਨਾ ਸ਼ੇਕ ਲਿਆ। ਜੀ ਜਨਾਬ, ਜੀ ਜਨਾਬ, ਠੀਕ ਹੈ। ਲੈ ਕਹਿਤਾ ਆਪਾਂ, ਚੱਜ ਦਾ ਆਰਡਰ ਕਰਨਾ ਸੀ ਕੁਛ। ਉਹ ਪਾਲੋ, ਤੇਰਾ ਮੂੰਹ ਮੈਂ ਇੱਥੇ ਮਿੱਠਾ ਕਰਾ ਦਿੰਨਾ,
ते आप घरे जाके भाई चाचे नु कौड़ा कर लूंगा। कौड़ा कर लेना, रहन दे हुण तां किते शराब छड़ दे। जे किते तू एह शराब ना पींदा हुंदा ना, तेरे कोल तेरी अपनी एक मर्सिडीज होनी सी। हां तू तां नहीं शराब पींदी? नहीं। ते फिर तेरी मर्सिडी किथे आ? इह नशियां ने बेड़ा गर्क कीता होया साडे पंजाब दा। सही गल है, नशियां ने तां पंजाब दी जवानी नु रोल के रख दित्ता। पहला पंजाब दे नौजवान दुध पींदे सी चिट्टा, दही खांदे सी चिट्टा, पनीर खांदे सी चिट्टा। आजकल तां इक्को ही मार पै गई है, बस इक्को चीज पी जांदे आ, कल्ला चिट्टा ही चिट्टा, चिट्टा ही चिट्टा, चिट्टा ही चिट्टा। ले पालो, चंगा पल एंजॉय कर सी, तू सीरियस करता। तेरियां गल्लां सुन के मैं भी अज तो शराब छड्डी। अच्छा, आ अंदर नु छड्डी के बाहर नु छड्डी? नहीं नहीं, बाहर नु छड्डी। सच्ची? हां। गुड मॉर्निंग जी। हां जी। ए तुसी गुड मॉर्निंग कह रहे हो जां मेरी इट मार रहे हो? कौन है तुसी? मैं मंगता टॉप 10 दा पीए हां। अच्छा, मंगता जी दा पीए हो तुसी? ले देख लो, आ मंगते टॉप 10 ने गड्डी भी रखी हुई आ, इवन के गर्लफ्रेंड भी रखी हुई आ, होर ते होर आ पीए भी रखिया होया आ। पोटू शाह, मेरा दिल करदा आपा ना ट्रैवल एजेंसी कर दिए बंद, ते भीख ही मंगन ना लग जिए। शर्म कर पालो, भीख मंगन लग पई है। इन्नी वधिया साडी ट्रैवल एजेंसी चल रही है, ते तू कहनी छड़ के सब कोई भीख मंगी? ओए गल सुनो ट्रैवल एजेंटो, ए हिंदुस्तान है हिंदुस्तान, इथे हर बंदा किसे तो कुछ मंगदा ते किसे तो कुछ मंगदा। ए पीए जी, मेनू जरा खुल के समझाओ, कौन किदे कोलों ते की मंगदा? लालची सोरे नूहां कोलों दहेज मंगदे पए ने, ते नवे सिंगर गाण लई वधिया स्टेज मंगदे पए ने, शुगर दे मरीज मना होण दे बावजूद मिठी खीर मंगदे पए ने, ते पाकिस्तान वाले साडे कोलों साडा कश्मीर मंगदे पए ने, अयाशी करन वाले मौसम रंगीन मंगदे पए ने, ते सरकारी अफसर किसानां कोलों जमीन मंगदे पए ने, नेता लोग घर घर जाके वोट मंगते पए ने, ते तुहाडे वर्गे ट्रैवल एजेंट पैसे कमाउण लई नोट मंगते पए ने। हालातां तों तंग आ के किसान हर वेले रब कोलों मौत मंगते पए ने। खैर छड्डो, तुहानू इस गल दा कोई फर्क नहीं पैणा, आ तुसी मैनू अपना अकाउंट नंबर लिखाओ, असी तुहाडे खाते दे विच 50 लख ट्रांसफर करदे आ। 50 लख? मेरा फोन नंबर लिखो लिखो। हां जी, 9814291167। तुसी पैसे पा दियो, ना कोई टेंशन ते ना कोई घबराहट। हां ठीक आ जी, पैसे आपां हुणे पा दिंदे आ। आ गई पेमेंट, 50 लाख आ गए। आ गए पैसे, मैं चलदा। आ गए। ले पालो, अपने बैंक च पैसे बहुत आ गए, मैं चाहना हुण थोड़े जे कढवा लिए। क्यों, मैनू शॉपिंग करवानी आ। तैनू शॉपिंग दी पै जांदी आ? ओ शॉपिंग भी करावांगे, तैनू घुमावांगे फरावांगे, किते इनकम टैक्स वाले छापा मार के साडी इनक्वायरी शुरू कर देण। हां हां चलो फिर छेती बैंक चलिए, नेकी ते पूछ पूछ। आओ चलिए बैंक। बैंक च पालो आगे नोट, फोटू शाह काम आ गया लोट। बैंक च पालो आगे नोट, फोटू शाह काम आ गया लोट। नी चल हुण चल के टैक्सी फड़िए, नी जाके किसे मॉल विच, जाके किसे मॉल विच बड़िए, नी अज रज के शॉपिंग करिए। साडा चुल्हे पतीला चढ़ गया, सारा टब्बर तरक्की कर गया, वे कम आ गया लोट। बैंक च साडे आ गए नोट, पालो नी कम आ गया लोट। बैंक च फोटू आ गए नोट, ओ पालो नी कम आ गया लोट। पालूनी कम आ गया लोट, बैंक च साडे आ गए नोट। पालूनी कम आ गया लोट। कम ते पालो चंगा, कलो 25 लाख च बंदा, छिंदा हो वे जा सोडी, असी जल्दी लैनी ओडी। छिंदा हो वे जा सोडी, असी जल्दी लैनी ओडी। बंदे जाने वार नू कली नी लैनी, फीस बजा के लैनी, फीस बजा के टल्ली, भी कम आ गया लोट। पालो नी कम आ गया लोट, बैंक च साडे आ गए नोट। ओ पालो नी कम आ गया लोट। साडी ओपनिंग हो गई, घूमो सिंगापुर दुबई, जे मलेशिया तुसाने जाना ते साडे कोल ही आना, जे मलेशिया तुसाने जाना ते साडे कोल ही आना। साडे पूरे हो गए सपने, हुण ते जहाज भी लैने,
लोट, बैंक च साडे आ गए नोट, पालो नी कब आ गया लोट। साडी हो गई बल्ले बल्ले, काके नेता जी दे चल्ले, मंगते दी हो गई बोनी, हुण चलू एजेंसी सोनी, मंगते दी हो गई बोनी, हुण चलू एजेंसी सोनी। चूहा पिंजरे दे विच अड़ गया, उसनू लगे जहाजे, चढ़ गया वे कम आ गया लोट, बैंक च साडे आ गए नोट, पालो नी कम आ गया लोट। खुल गए किस्मत दे ताले, असी हो गए पैसे वाले, बाबे ने लगाता छिक्का, हुण चलूगा साडा सिक्का, बाबे ने लगाता छिक्का, हुण चलूगा साडा सिक्का। कोटू जी कम संभालो, हुण ता ऐ करूगी पालो, बई कम आ गया लोट, पालो नी कम आ गया लोट, बैंक च साडे आ गए नोट, पालो नी कम आ गया लोट। पोटू एजेंट बन गया भाई। ले भाई पोटूशा, शॉपिंग करन दा ता अज मजा ही आ गया। ले पालो, शॉपिंग दा ते मजा आ गया, हुण पटवारी ढाबे ते पहुंचिया, खान दा मजा भी आऊगा, पटवारी ढाबे दा स्वाद ही वखरा। सही गल है, नहीं ता कई ढाबिया ते बाहर कुछ होर लिखिया हुंदा ते अंदर मिलदा कुछ होर है। आ तू कहना की चाहनी है? मैं एक ढाबे ते गई, ओदे बाहर लिखिया सी पंजाबी ढाबा। अच्छा। मैं अंदर जाके कहया, ना मक्की दी रोटी हैगी आ? ਕਹਿੰਦੇ ਹੈ ਨੀ। ਹੈ ਨੀ। ਮੈਂ ਕਿਹਾ ਸਰੋਂ ਦਾ ਸਾਗ ਹੈਗਾ? ਕਹਿੰਦੇ ਹੈ ਨੀ। ਹੈ ਨੀ। ਮੈਂ ਕਿਹਾ ਲੱਸੀ ਤਾਂ ਹੋਊਗੀ? ਕਹਿੰਦੇ ਹੈ ਨੀ। ਹੈ ਨੀ। ਮੈਂ ਕਿਹਾ ਫਿਰ ਇਹ ਦੱਸੋ ਤੁਹਾਡੇ ਕੋਲ ਹੈਗਾ ਕੀ ਆ? ਫਿਰ ਉਹ ਕੀ ਕਹਿੰਦੇ? ਕਹਿੰਦਾ ਦਾਲ ਚੌਲ। ਮੈਂ ਕਿਹਾ ਫਿਰ ਐਦਾਂ ਕਰੋ, ਆ ਬਾਹਰ ਜਿਹੜਾ ਤੁਸੀਂ ਪੰਜਾਬੀ ਢਾਬਾ ਲਿਖਾਇਆ ਆ ਨਾ, ਉਹਨੂੰ ਮਿਟੇ ਕੇ ਉੱਥੇ ਯੂਪੀ ਢਾਬਾ ਲਿਖਾ ਦਿਓ। ਲੈ ਪਾਲੋ, ਗੱਲ ਤਾਂ ਤੇਰੀ ਠੀਕ ਹੈ, ਸੇਮ ਮੇਰੇ ਨਾਲ ਐਂ ਹੋਇਆ। ਮੈਂ ਇੱਕ ਢਾਬੇ ਤੇ ਗਿਆ, ਮੈਨੂੰ ਜਾ ਕੇ ਪੁੱਛਿਆ, ਮੈਂ ਕਿਹਾ ਵੀ ਮਟਰ ਪਨੀਰ ਹੈਗੇ? ਕਹਿੰਦਾ ਨਹੀਂ। ਹਾਂ, ਮੈਂ ਕਿਹਾ ਮਿਕਸ ਵੈਜ ਹੈਗੀ? ਕਹਿੰਦਾ ਹੈ ਨਹੀਂ। ਮੈਂ ਕਿਹਾ ਦਾਲ ਮੱਖਣੀ ਹੈਗੀ? ਕਹਿੰਦਾ ਹੈ ਨਹੀਂ। ਮੈਂ ਕਿਹਾ ਤਾਲਾ ਹੈਗਾ? ਕਹਿੰਦਾ ਹਾਂ। ਮੈਂ ਕਿਹਾ ਲਾ ਤੇ ਘਰ ਨੂੰ ਜਾ, ਤੇਰੀ ਘਰ ਵਾਲੀ ਉਡੀਕਦੀ ਪਈ ਆ। ਇਹ ਤਾਂ ਢਾਬਿਆਂ ਦੀ ਗੱਲ ਆ। ਆ ਮੈਂ ਇੱਕ ਨਾ ਛੋਲੇ ਭਟੂਰਿਆਂ ਦੀ ਰੇਹੜੀ ਤੇ ਚਲ ਗਈ। ਅੱਛਾ। ਮੈਂ ਭਾਈ ਨੂੰ ਕਿਹਾ, ਭਾਈ ਹੈਗੇ ਆ? ਕਹਿੰਦਾ ਛੋਲੇ ਭਟੂਰੇ। ਮੈਂ ਕਿਹਾ ਹੋਰ ਮੈਂ ਭਾਂਡੇ ਮਾਂਜਣ ਨੂੰ ਪੁੱਛਦੀ ਪਈ। ਏਦਾਂ ਸੇਮ ਇੱਕ ਵਾਰੀ ਮੇਰੇ ਨਾਲ ਹੋਇਆ, ਮੈਂ ਇੱਕ ਰੇਹੜੀ ਤੇ ਕੁਲਚੇ ਖਾਵਾਂ ਤੇ ਪੁਲਿਸ ਹੜਾ ਕੇ ਰੇਹੜੀ ਵਾਲੇ ਨੂੰ ਕਹਿੰਦਾ ਤੇਰਾ ਚਲਾਨ ਹੋਣਾ। ਕਹਿੰਦਾ ਚਲਾਨ ਕੈਸੇ ਹੋਗਾ? ਕਹਿੰਦਾ ਤੂੰ ਲਿਖਾਇਆ ਅੰਮ੍ਰਿਤਸਰੀ ਕੁਲਚੇ ਤੇ ਵੇਚਦਾ ਜਲੰਧਰ ਚ ਪਿਆ। ਨਾ ਹੁਣ ਗੱਲਾਂ ਬਹੁਤ ਹੋ ਗਈਆਂ, ਮੈਨੂੰ ਭੁੱਖ ਲੱਗੀ ਆ, ਕੁਝ ਖਾਣ ਨੂੰ ਵੀ ਮੰਗਵਾ। ਲੈ ਦੱਸ ਪਾਲੋ, ਤੂੰ ਕੀ ਖਾਣਾ? ਖਾਣਾ ਕੀ ਹੈ? ਥੋੜੇ ਜਿਹੇ ਸਨੈਕਸ ਨਾਲ ਕਰਾਰੀ ਜਿਹੀ ਚਾਹ। ਲੈ ਆਪਾਂ ਚਾਹ ਮੰਗਾਉਂਦੇ ਆ, ਨਾਲੇ ਮੰਗਾਉਂਦੇ ਆ ਇੱਕ ਇੱਕ ਟਿੱਕੀ, ਫਿਰ ਖਾ ਕੇ ਆਪਾਂ ਟਿੱਕੀ ਹੋਵਾਂਗੇ। ਵੇਟਰ। ਹਾਂਜੀ ਸਰ। ਹੈਲੋ ਜੀ ਸਰ, ਆਇਓ ਜਰਾ। ਜੀ ਜੀ। ਐਂ ਕਰਿਓ, ਹਾਂਜੀ ਸਰ, ਦੋ ਕੱਪ ਚਾਹ। ਜੀ ਜੀ। ਤੇ ਦੋ ਆਲੂ ਟਿੱਕੀ। ਓਕੇ ਸਰ। ਕਰਾਨੀ ਹੈ, ਲੈ ਕੇ ਆਈ। ਜੀ ਸਰ। ਲੈ ਪੋਟੂਸ਼ਾ, ਆਰਡਰ ਤਾਂ ਹੋ ਗਿਆ, ਹੁਣ ਮੈਨੂੰ ਐਂ ਦੱਸ ਕਿ ਅੱਜ ਦਾ ਸ਼ਡਿਊਲ ਕੀ ਆ? ਅੱਜ ਪਾਲੋ, ਮੈਨੂੰ ਨਾ ਇੱਕ ਰਾਂਝੇ ਦਾ ਫੋਨ ਆਇਆ ਸੀ, ਕਹਿੰਦਾ ਸੀ ਮੈਂ ਤੇ ਮੇਰੀ ਹੀਰ ਨੇ ਆਈਲੈਟਸ ਕਰਕੇ ਬਾਹਰ ਜਾਣਾ ਤੇ ਤੁਸੀਂ ਮੇਰੇ ਕੋਲ ਘਰੇ ਆਓ। ਨਾ, ਉਹਨਾਂ ਨੂੰ ਆਫਿਸ 'ਚ ਬੁਲਾਉਣਾ ਸੀ। ਉਹਨੇ ਹੀਰ ਨੂੰ ਆਪਣੇ ਘਰੇ ਬੁਲਾਇਆ ਹੋਇਆ, ਕਹਿੰਦਾ ਨਾਲੇ ਗੱਲਬਾਤ ਆਹਮਣੇ ਸਾਹਮਣੇ ਹੋ ਜਾਊਗੀ। ਅੱਜ ਹੀਰ ਰਾਂਝਾ ਵੀਜ਼ਾ ਲਵਾਉਣ ਆਏ ਆ, ਆ ਕੱਲੂ ਸੋਹਣੀ ਮਹਿਵਾਲ ਆਣਗੇ, ਫਿਰ ਲੈ ਲੈਣਾ ਮਜਨੂੰ ਵੀ ਆਊਗਾ। ਆਪਣੀ ਤਾਂ ਏਜੰਸੀ ਚੱਲ ਪਈ। ਟਰੈਵਲ ਏਜੰਸੀ ਤਾਂ ਚੱਲੂ ਚੱਲੂ, ਤੇ ਨਾਲੇ ਖਾ ਪੀ ਕੇ ਮੈਂ ਵੀ ਹੁਣ ਹੀਰ ਰਾਂਝੇ ਕੋਲੇ ਚੱਲਦਾ। ਨਾ ਐ ਕਰੀ, ਆ ਜਿਹੜੀਆਂ ਨਵੀਆਂ ਸ਼ਰਟਾਂ ਲਿਆਂਦੀਆਂ ਆ ਨਾ, ਉਹ ਪਾ ਕੇ ਜਾਈ ਤੂੰ। ਠੀਕ ਆ, ਮੈਂ ਵੀ ਨਵੀਂ ਸ਼ਰਟ ਪਾ ਲੂੰਗਾ ਤੇ ਤੂੰ ਵੀ ਏਜੰਸੀ ਫਿਰ ਨਵੀਂ ਸ਼ਰਟ ਪਾ ਕੇ ਆਈ। ਚੰਗਾ ਫਿਰ। ਰਾਂਝਿਆ, ਰਾਂਝਿਆ, ਅੰਦਰ ਹੀ ਆ। ਨਹੀਂ, ਮੈਂ ਲੈ ਅੰਬਰਸਰ ਆ ਗਈ ਆ। ਹੀਰੇ ਲੈ, ਮੈਂ ਆ ਗਈ। ਜੇ ਆਈ ਸੀ ਹੀਰੇ ਤੇ ਲੈਣ ਦੀ, 2 ਕਿਲੋ ਟਮਾਟਰ ਤੇ 1/2 ਕਿਲੋ ਖੀਰੇ। ਸੁਣਵੇ ਮੇਰੇ ਆ ਰਾਂਝਿਆ, ਅਕਲ ਦੇ ਆ ਮਾਂਝਿਆ, ਤੂੰ ਕੀ ਕਰਨੇ ਟਮਾਟਰ ਤੇ ਖੀਰੇ? ਉਹ ਸਲਾਦ ਬਣਾ ਕੇ ਖਾਵਾਂਗੇ। ਸਲਾਦ ਬਣਾ ਕੇ ਖਾਵਾਂਗੇ? ਕਿਉਂ, ਦੇਸੀ ਘਿਓ ਦੀਆਂ ਚੂਰੀਆਂ ਖਾ ਖਾ ਕੇ ਤੇਰਾ ਢਿੱਡ ਨਹੀਂ ਭਰਿਆ? ਮੈਂ ਫ੍ਰੀਜ ਨਹੀਂ ਖਾਧੀਆਂ ਦੇਸੀ ਘਿਓ ਦੀਆਂ ਚੂਰੀਆਂ, ਪਿਓ ਤੇਰੇ ਦੀਆਂ ਮੱਝਾਂ ਚਾਰੀਆਂ ਨੇ। ਮੱਝਾਂ ਤੂੰ ਘੱਟ ਚਾਰੀਆਂ, ਮੇਰੇ ਪਿਓ ਨੂੰ ਜ਼ਿਆਦਾ ਚਾਰਦਾ ਰਿਹਾ। 35 ਮੱਝਾਂ ਸੀ ਮੇਰੇ ਪਿਓ ਦੇ ਕੋਲ, ਜਿਨ੍ਹਾਂ ਵਿੱਚੋਂ ਸਿਰਫ 5 ਰਹਿ ਗਈਆਂ ਨੇ। ਓਏ, ਉਹਨਾਂ ਦਾ ਵੀ ਮੈਂ ਸੋਚਿਆ ਕੀ ਕਰਨਾ ਵਾ। ਓਏ, ਉਹਨਾਂ ਨੂੰ ਵੇਚ ਕੇ ਤੇਰੀ ਮੈਂ ਆਈਲੈਟ ਦੇ ਫੀਸ ਦੇ ਪੈਸੇ ਭਰਾਂਗਾ। ਓ, ਅੱਜ ਮੈਂ ਬੁਲਾਇਆ ਵਾ ਟਰੈਵਲ ਏਜੰਟ ਪੋਟੂ ਸ਼ਾਹ ਨੂੰ। ਨਹੀਂ, ਹੁਣ ਤੇਰੀ ਅੱਖ ਮੇਰੇ ਪਿਓ ਦੀ 5 ਮੱਝਾਂ ਤੇ ਆ,
ਜਿਹੜੀਆਂ 30 ਮੱਝਾਂ ਵੇਚੀਆਂ ਨੇ ਉਹਨਾਂ ਦੇ ਪੈਸੇ ਕਿੱਥੇ ਨੇ? ਉਹ ਮੇਰੇ ਅਕਾਊਂਟ 'ਚ ਪਏ ਨੇ ਹੀਰੇ, ਮੈਂ ਉਹ ਪੈਸੇ ਤੇਰੇ ਵਿਜੇ ਵਾਸਤੇ ਰੱਖੇ ਆ। ਵੀਜ਼ਾ ਲਵਾਉਣਾ ਮੈਂ ਤੇਰਾ ਉਹਨਾਂ ਪੈਸਿਆਂ ਦੇ ਨਾਲ। ਜਿੰਨੀਆਂ ਮੱਝਾਂ ਰਾਂਝਿਆ ਤੂੰ ਹੁਣ ਤੱਕ ਵੇਚੀਆਂ ਨੇ ਨਾ, ਜੇ ਉਹਨਾਂ ਨੂੰ ਤੂੰ ਕੋਲ ਹੀ ਰੱਖ ਲੈਂਦਾ ਤੇ ਤੇਰੀ ਹੁਣ ਤੱਕ ਆਪਣੀ ਡੇਰੀ ਹੋਣੀ ਸੀ ਤੇ ਮੋਟਰਸਾਈਕਲ ਤੇ ਕੈਨੀਆਂ ਟੰਗ ਕੇ ਦੁੱਧ ਵੀ ਪਹੁੰਚਾਇਆ ਕਰਨਾ ਸੀ। ਰਾਂਝੇ ਤੇਰੀ ਬਾਂਸਰੀ ਕਿੱਥੇ ਆ? ਉਹ ਜਦੋਂ ਹੀਰੋ ਫਿਲਮ ਬਣੀ ਸੀ ਜੈਕੀ ਸ਼ਰੋਫ ਲੈ ਗਿਆ ਤੇ ਹੁਣ ਕਹਾਂ ਉਹਦਾ ਮੁੰਡਾ, ਵਾਪਸ ਉਹਨੇ ਸਾਨੂੰ ਦਿੱਤੀ ਨਹੀਂ। ਚੰਗਾ ਹੀ ਹੋਇਆ ਕਿ ਉਹ ਤੇਰੀ ਬਾਂਸਰੀ ਲੈ ਗਏ ਨੇ, ਨਹੀਂ ਤਾਂ ਸਟੂਡੀਓ ਵਾਲਿਆਂ ਨੇ ਤੈਨੂੰ ਰਿਕਾਰਡਿੰਗ ਲਈ ਲੱਭਿਆ ਕਰਨਾ ਸੀ ਤੇ ਪੰਜਾਬੀ ਸਿੰਗਰਾਂ ਨੇ ਤੈਨੂੰ ਸਟੇਜਾਂ ਤੇ ਲਿਜਾਇਆ ਕਰਨਾ ਸੀ। ਵੈਸੇ ਪੰਜਾਬੀ ਤੋਂ ਮੈਨੂੰ ਯਾਦ ਆਇਆ, ਅੱਜ ਮੇਰਾ ਦਿਲ ਪੰਜਾਬੀ ਗਾਣੇ ਗਾਉਣ ਨੂੰ ਕਰਦਾ ਤੇ ਤੂੰ ਨਾ ਦੀ ਹਿੰਦੀ ਬਣਾਏਗਾ। ਉਹ ਪਹਿਲਾਂ ਮੈਂ ਜਵਾਬ ਤੈਨੂੰ ਪੰਜਾਬੀ ਹੀ ਦੇਣਾ ਹੀ। ਲੈ ਮੈਂ ਪਹਿਲਾ ਗਾਣਾ ਗਾਉਂਦੀ ਆ। ਕੀ ਖਟਿਆ ਮੈਂ ਤੇਰੀ ਹੀਰ ਬਣ ਕੇ, ਕੀ ਖਟਿਆ ਮੈਂ ਤੇਰੀ ਹੀਰ ਬਣ ਕੇ, ਮਗਰੋਂ ਤੇਰੇ ਵਰਗੀਆਂ ਕਹਿੰਦੀਆਂ ਹੁੰਦੀਆਂ ਡੋਲੀ ਲੈ ਜਾਵੇ ਮੇਰਾ ਵੀਰ ਬਣ ਕੇ। ਦੇ ਲਿਆ ਜਵਾਬ ਪੰਜਾਬੀ ਵਿੱਚ, ਹੁਣ ਮੈਂ ਪੰਜਾਬੀ ਵਿੱਚ ਗਾਣਾ ਗਾਵਾਂਗੀ ਤੇ ਤੂੰ ਉਹਨਾਂ ਦੀ ਹਿੰਦੀ ਬਣਾਏਗਾ। ਹਾਂ ਤੇ ਫਿਰ ਤੂੰ ਏਦਾਂ ਕਰ, ਆ ਪੰਜਾਬੀ ਗਾਣਾ ਨਹੀਂ ਬੋਲੀ ਪਾ। ਚੱਲ ਠੀਕ ਹੈ, ਲੈ ਫਿਰ ਪਹਿਲੀ ਬੋਲੀ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੇ ਛੋਲੇ। ਜਬ ਵੀ ਕੋਈ ਲੜਕੀ ਦੇਖੂ ਮੇਰਾ ਦਿਲ ਦੀਵਾਨਾ ਬੋਲੇ, ਓਲੇ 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 ਓਲੇ। ਅੱਗੇ ਆ ਜਾ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦਾ ਦੁਆਬਾ ਮਾਲਵਾ ਤੇ ਮਾਝਾ। ਮਾਝਾ ਹਾਂਜੀ। ਇੱਕ ਵਾਰ ਆ ਜਾ ਆ ਜਾ ਆ ਜਾ ਆ ਜਾ ਆ ਜਾ, ਇੱਕ ਵਾਰ ਆ ਜਾ ਆ ਜਾ ਆ ਜਾ ਆ ਜਾ ਆ ਜਾ। ਆ ਗਏ ਆ ਜੀ, ਲਓ ਤੁਹਾਡੇ ਅਕੋਰਡਿੰਗ ਅਸੀਂ ਤੇ ਆ ਗਏ ਆ। ਮੇਰਾ ਨਾਮ ਏਜੰਟ ਪੋਟੂ ਸ਼ਾਹ ਤੇ ਹੁਣ ਮੈਨੂੰ ਤੁਸੀਂ ਆਪਣੀ ਇੰਟਰੋਡਕਸ਼ਨ ਕਰਾਓ। ਮੈਂ ਹਾਂਜੀ ਹੀ ਤੇ ਇਹ ਹੈ ਜੀ ਰਾਂਝਾ ਤੇ ਸਾਡਾ ਪਿਆਰ ਹੈ ਸਾਂਝਾ। ਤੇ ਲੱਗੂਗਾ ਤੁਹਾਨੂੰ ਦੋਨਾਂ ਨੂੰ ਮਾਂਝਾ। ਮਾਂਝਾ ਉਹ ਕਿਹੜਾ ਮਾਂਝਾ? ਦਰਅਸਲ ਗੱਲ ਇਦਾਂ ਜੀ, ਅਸੀਂ ਵੀਜ਼ੇ ਦਾ ਕੋਡ ਵਰਡ ਮਾਂਝਾ ਰੱਖਿਆ। ਸਮਝੋ ਮਾਂਝਾ ਲੱਗ ਗਿਆ, ਤੁਹਾਡਾ ਵੀਜ਼ਾ ਲੱਗ ਗਿਆ। ਅੱਛਾ ਜੀ, ਤੇ ਸਾਨੂੰ ਫੀਸ ਕਿੰਨੀ ਦੇਣੀ ਪਵੇਗੀ? 25-25 ਦੋਹਾਂ ਨੂੰ 50 ਲੱਖ ਰੁਪਏ ਦੇਣਾ ਪਊਗਾ। 50 ਲੱਖ ਰੁਪਇਆ ਜੀ। ਲਓ ਜੀ ਤੁਸੀਂ ਮੈਨੂੰ ਆਪਣਾ ਅਕਾਊਂਟ ਨੰਬਰ ਦਿਓ। ਲਓ ਜੀ ਮੇਰਾ ਅਕਾਊਂਟ ਨੰਬਰ ਹੈਗਾ ਵਾ 000 ਹਾਂਜੀ 666 ਹਾਂਜੀ 88 ਹਾਂਜੀ ਤੇ 420 420। ਆ ਗਈ ਜੀ ਤੁਹਾਡੀ ਪੇਮੈਂਟ। ਓ ਨੋ, ਆ ਗਈ ਜੀ ਪੇਮੈਂਟ, ਆ ਗਈ ਤੁਹਾਡੀ। ਹਾਂਜੀ ਹੁਣ ਤੁਸੀਂ ਐ ਕਰਨਾ ਜੀ, ਪਾਸਪੋਰਟ ਤੇ ਫਾਈਲਾਂ ਲੈ ਕੇ ਜਲੰਧਰ ਮੇਰੇ ਆਫਿਸ ਪਹੁੰਚਣਾ। ਠੀਕ ਹੈ ਜੀ? ਠੀਕ ਹੈ ਜੀ, ਓਕੇ ਬਾਏ। ਫੋਟੋ ਏਜੰਟ ਬਣ ਗਿਆ ਭਾਈ। ਵਾਹ ਬਈ ਵਾਹ, ਪਿੰਦੂ ਜੌਲ ਜੂਕੇ ਵਾਲੇ ਲੰਗਰ ਦੀ ਸੇਵਾ। ਲੈ ਵੀ ਪੋਟੂ ਸ਼ਾਹ, ਭੁੱਖ ਵੀ ਲੱਗੀ ਆ ਤੇ ਲੰਗਰ ਵੀ ਲੱਗਾ, ਆਓ ਫਿਰ ਛਕਦੇ ਹਾਂ। ਜੈ ਬਾਬਿਆਂ ਦੀ। ਇਹ ਲੰਗਰ ਅੱਜੇ ਲੱਗਾ ਜੀ? ਨਹੀਂ ਜੀ ਨਹੀਂ, ਇਹ ਤੇ ਜਦੋਂ ਦਾ ਲੋਕਡਾਊਨ ਲੱਗਾ ਹੈ ਇਹ ਲੰਗਰ ਉਦੋਂ ਦਾ ਹੀ ਚੱਲ ਰਿਹਾ ਹੈ। ਮੈਂ ਤਾਂ ਚਾਹੁੰਦਾ ਸਾਰਿਆਂ ਦੀ ਸੋਚ ਅਗਰ ਇਹਨਾਂ ਵਰਗੀ ਪੰਜਾਬ 'ਚ ਹੋ ਜੇ ਤਾਂ ਮੈਨੂੰ ਨਹੀਂ ਲੱਗਦਾ ਪੰਜਾਬ 'ਚ ਸ਼ਾਮ ਨੂੰ ਰੋਟੀ ਤੋਂ ਭੁੱਖਾ ਕੋਈ ਸੋਏਗਾ। ਜਿਉਂਦੇ ਰਹਿਣ ਇੱਦਾਂ ਦੇ ਸੇਵਾਦਾਰ ਜਿਹੜੇ ਸਾਰਿਆਂ ਦੀ ਸੇਵਾ ਕਰਦੇ ਰਹੇ ਲੋਕਡਾਊਨ 'ਚ, ਇਹ ਲੋਕਡਾਊਨ ਨੇ ਸਾਰਿਆਂ ਦੀ ਬਸ ਹੀ ਕਰਾ ਦਿੱਤੀ। ਠੀਕ ਹੈ ਬਾਬਾ ਜੀ, ਮੈਨੂੰ ਵੀ ਇੱਕ ਪ੍ਰਸ਼ਾਦਾ ਛਕਾਓ, ਮੈਂ ਵੀ ਫਿਰ ਛੱਕ ਕੇ ਜਾਂਦਾ। ਲੈ ਪੱਟੂ ਸ਼ਾਹ, ਥੱਕਿਆ ਆਇਆ ਕੁਛ ਖਾ ਲਾ। ਨਾ ਪਹਿਲੋਂ ਮੈਂ ਨਹੀਂ ਕੁਛ ਖਾਣਾ, ਮੈਂ ਜਦ ਹੀਰ ਰਾਂਝੇ ਕੋਲੋਂ ਆ ਰਿਹਾ ਸੀ ਤੇ ਰਸਤੇ ਵਿੱਚ ਪਿੰਦੂ ਜੋਲ ਹੋਣਾ ਦਾ ਲੰਗਰ ਲੱਗਾ ਸੀ ਤੇ ਬਸ ਫਿਰ ਮੈਂ ਪ੍ਰਸ਼ਾਦਾ ਛਕ ਲਿਆ, ਮੇਰਾ ਢਿੱਡ ਭਰਿਆ। ਤੂੰ ਫਿਰ ਉਹ ਤਖਤ ਹਜ਼ਾਰੇ ਰਾਂਝੇ ਕੋਲ ਜਾ ਆਇਆ? ਤਖਤ ਹਜ਼ਾਰੇ ਦੀ ਕੀ ਗੱਲ ਕਰਦੀ ਆ, ਮੈਂ ਤੇ ਝੰਗ ਸਿਆਲੀ ਵੀ ਜਾ ਆਇਆ। ਉਹ ਕਿੱਦਾਂ? ਉਹੀ ਮਤਲਬ ਕੀ, ਰਾਂਝੇ ਦੇ ਘਰੇ ਹੀਰ ਆਈ ਹੋਈ ਸੀ ਤੇ ਮੈਂ ਦੋਹਾਂ ਨੂੰ ਮਿਲ ਲਿਆ। ਫੋਟੋ ਏਜੰਟ ਬਣ ਗਿਆ ਭਾਈ। ਆ ਲੋ ਜਨਾਬ ਤੁਹਾਡੇ ਖਾਣ ਪੀਣ ਦਾ ਸਮਾਨ। ਭਾਈ ਇਹ ਤਾਂ ਮੈਂ ਕੱਲ ਮੰਗਾਇਆ ਸੀ, ਤੂੰ ਅੱਜ ਲੈ ਕੇ ਆਉਣਾ ਪਿਆ। ਜਨਾਬ ਮੇਰੀ ਗੱਲ ਸੁਣੋ, ਜਨਾਬ ਇੰਨੀਆਂ ਚੀਜ਼ਾਂ ਇਕੱਠੀਆਂ ਕਰਨ ਨੂੰ ਟਾਈਮ ਤਾਂ ਲੱਗਦਾ ਹੀ ਆ। ਹੈ, ਤੂੰ ਕਿਹੜੀਆਂ ਜੜੀਆਂ ਬੁੱਟੀਆਂ ਇਕੱਠੀਆਂ ਕਰਨ ਲੱਗ ਗਿਆ ਸੀ? ਜਨਾਬ ਤੁਸੀਂ ਮੇਰੇ ਤੋਂ ਮੰਗਿਆ ਸੀ ਨਿੰਬੂ ਪਾਣੀ, ਆ ਲਓ ਨਿੰਬੂ ਤੇ ਆ ਲਓ ਪਾਣੀ, ਤੇ ਤੁਸੀਂ ਮੈਨੂੰ ਕਿਹਾ ਸੀ ਰਸਗੁੱਲਾ ਲੈ ਕੇ ਆਈ, ਆ ਲਓ ਰਸ ਤੇ ਆ ਲਓ ਗੁੱਲਾ। ਜਨਾਬ ਤੁਸੀਂ ਮੈਨੂੰ ਕਿਹਾ ਸੀ ਗੁਲਾਬ ਜਾਮਣ ਲੈ ਕੇ ਆਈ, ਆ ਲਓ ਗੁਲਾਬ ਆ ਲਓ ਜਾਮਣ। ਇਹ ਜਾਮਣ ਲੱਭਣ ਨੂੰ ਮੈਨੂੰ ਪੂਰਾ ਅੱਧਾ ਦਿਨ ਲੱਗ ਗਿਆ, ਇਹ ਬੜੀ ਮੁਸ਼ਕਲ ਨਾਲ ਲੱਭੀ ਏ। ਤੇ ਮੈਂ ਤਾਂ ਤੈਨੂੰ ਬਨਾਨਾ ਸ਼ੇਕ ਵੀ ਕਿਹਾ ਸੀ। ਹਾਂਜੀ ਜਨਾਬ, ਜੇ ਮੈਂ ਇੰਨੀਆਂ ਚੀਜ਼ਾਂ ਲਿਆ ਸਕਦਾ ਤਾਂ ਇਹਨੂੰ ਕਿਵੇਂ ਭੁੱਲ ਸਕਦਾ। ਆ ਲਓ ਬਨਾਨਾ, ਇਹਦੇ ਵਿੱਚ ਮੈਂ ਸ਼ੇਕ ਕੱਢ ਕੇ ਲਿਆਇਆ, ਉਹ ਵੀ ਬਰਮੇ ਨਾਲ। ਹੋਰ ਸੇਵਾ ਦੱਸੋ।
सेवा ता तेरे दिमाग दी होन वाली आ। काका साडा ते टिड हो गया फुल ते मैनू लगदा तेरे दिमाग दा दीवा हो गया गुल ते हुण तू आपे खा ला। आला फड़ अपनी जामन जिनू लब्भन नू तैनू बड़ा टाइम लग गया। पालो तू ता कहंदी सी इहदी तनखाह वधा दे हुण इह जिहड़े कम करदा पिया मैनू लगदा दी 1000 रुपया तनखाह घटाउणी पैणी आ। चल चल तू जाके इह चीजां आपे ही खा ले। खा ली तू आपे। ठीक है जनाब। हाँ ठीक है। हाँ मेरी गल सुन पोटूशा, इनू किते एयरलाइन दिया टिकट करवान ना भेज दे। सही गल है पालो, वीजा सी कनाडा दा लवाना ते टिकटा इने सऊदी अरब दिया करायानी। वैसे पोटूशा आपा ना हुन बहुत पैसा कमान लग गए आ, क्यों ना आपा हुन कोई नेक काम भी करिया करिए। पालो नेक काम दा इंतजाम हो गया। ओके कल आपा जोल फार्म कुड़के दे विच किसाना दी रैली रखी आ। किसाना दी रैली? ओए होए, फिर मैनू ए दसो के कोई सिंगर भी उत्थे सद्दे आया? ले सिंगर क्यों नहीं सद्दिया, सारे पंजाब दे सिंगर किसाना दे हक च खड़े आ ते आपा उत्थे सिंगर हरमन शाह सद्दिया। हरमन शाह कम कीते सरकार ने नी चंगे होए रब्बा, हक मिल दे नी जेड़े असी मंगे होए रब्बा। कम कीते सरकार ने नी चंगे होए रब्बा, हक मिल दे नी जेड़े असी मंगे होए रब्बा। साडे वल दा ना जे कोई होया फैसला, फिर बिना गल्लों हो जाने आ दंगे होए रब्बा। पंजाबी डट दे ते पिछे नहीं हट दे, डट दे ते पिछे नहीं हट दे, भावे गली पै जे सानू हुण जाने होए रब्बा। थरने ते पा देंगे पढ़ने, हक लेके घरे जाने किसान होए रब्बा। लाके थरने ते पा देंगे पढ़ने, हक लेके घरे जाने किसान होए रब्बा। रैली विच विराजमान किसान वीरो, वाहेगुरु जी का खालसा ते वाहेगुरु जी की फतेह। किसान वीरो, अज साडे मुल्क विच जिहड़ी किसानां दी हालत हो रही है वह किसी तो लुकी नहीं। ये लोग ते हरेक बंदा किसानां दी हालत दे नाल जाणू आ।
ਇਹ ਲੋਕ ਸਾਡੇ ਹੱਕਾਂ ਦੇ ਨਾਲ ਨਾਲ ਸਾਡੇ ਖੇਤਾਂ ਨੂੰ ਵੀ ਖੋਹ ਲੈਣਾ ਚਾਹੁੰਦੇ ਨੇ। ਪਰ ਕਿਸਾਨ ਵੀਰੋ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਜੇ ਲੋਕ ਸਾਡੇ ਖਿਲਾਫ ਖੜੇ ਹੋ ਗਏ ਨੇ ਤਾਂ ਅੱਜ ਸਾਡੇ ਨਾਲ ਲੱਖਾਂ ਬਾਹਾਂ ਆ ਜੁੜੀਆਂ ਨੇ। ਤੇ ਇਹਨਾਂ ਨੂੰ ਵੇਖ ਕੇ ਮੈਨੂੰ ਇੰਜ ਲੱਗਦਾ ਹੈ ਕਿ ਸਾਨੂੰ ਇਹ ਇਨਸਾਫ ਜ਼ਰੂਰ ਦਵਾਉਣਗੀਆਂ। ਕਿਸਾਨ ਵੀਰੋ, ਜ਼ਮੀਂਦਾਰਾਂ ਦੀ ਕੌਮ ਉਹ ਕੌਮ ਹੈ ਜਿਹਨੂੰ ਸਮੇਂ ਦੀ ਮਾਰ ਸਭ ਤੋਂ ਜ਼ਿਆਦਾ ਝੱਲਣੀ ਪੈਂਦੀ ਹੈ। ਕਦੇ ਸਾਡਾ ਨਰਮਾ ਸੁੰਡੀਆਂ ਖਾ ਜਾਂਦੀਆਂ ਨੇ, ਤੇ ਕਦੇ ਸਾਡੇ ਖੇਤ ਮੀਂਹ ਦੀ ਮਾਰ ਝੱਲਦੇ ਨੇ, ਕਦੇ ਸਾਡੀਆਂ ਫਸਲਾਂ ਨੂੰ ਸੋਕੇ ਦੀ ਮਾਰ ਵੀ ਝੱਲਣੀ ਪੈਂਦੀ ਹੈ। ਅਸੀਂ ਹਰ ਮਾਰ ਆਪਣੇ ਸੀਨਿਆਂ ਦੇ ਝੱਲੀਏ ਤੇ ਹਰ ਮਾਰ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਤੇ ਇਸ ਮੁਸੀਬਤ ਦਾ ਸਾਹਮਣਾ ਵੀ ਅਸੀਂ ਸਾਰੇ ਰਲ ਕੇ ਡਟ ਕੇ ਕਰਾਂਗੇ। ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਇਹ ਕੌਮ ਭਗਤ ਸਿੰਘ ਸਰਾਭੇ ਦੀ ਕੌਮ ਹੈ, ਭਗਤ ਸਿੰਘ ਦੀ ਕੌਮ ਹੈ, ਕਰਤਾਰ ਸਿੰਘ ਸਰਾਭੇ ਦੀ ਕੌਮ ਹੈ, ਪੰਜਾਬੀਆਂ ਦੀ ਕੌਮ, ਮਦਨ ਲਾਲ ਢੀਂਗਰੇ ਦੀ ਕੌਮ ਹੈ, ਤੇ ਕੌਮ ਹੈ ਹਰੀ ਸਿੰਘ ਨਲੂਏ ਦੀ, ਜਿਸ ਨੇ ਕਦੀ ਹਾਰ ਮੰਨਣੀ ਨਹੀਂ ਸਿੱਖੀ। ਸਾਡੀ ਪਿੱਠ ਤੇ ਖੜਾ ਇਤਿਹਾਸ ਸਾਡਾ, ਸਾਡੀ ਪਿੱਠ ਤੇ ਖੜਾ ਇਤਿਹਾਸ ਸਾਡਾ, ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ। ਅਸੀਂ ਜਾਣਦੇ ਹਾਂ ਕਿੰਜ ਕੁਰਬਾਨ ਹੋਣਾ ਸੋਹਣੇ ਦੇਸ਼ ਦੀ ਇੱਕ ਵੀ ਮੰਗ ਉੱਤੇ। ਤੇ ਸਭ ਰਲ ਕੇ ਇਸ ਮਹਿਮ ਨੂੰ ਅੱਗੇ ਵਧਾਈਏ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਸੋ ਕਿਸਾਨ ਵੀਰੋ, ਅੱਜ ਸਾਡੇ ਨਾਲ ਮੇਰਾ ਭਤੀਜਾ ਭੋਟੂ ਸ਼ਾਹ ਵੀ ਆਇਆ ਹੈ। ਹੁਣ ਮੈਂ ਭੋਟੂ ਸ਼ਾਹ ਜੀ ਨੂੰ ਗੁਜ਼ਾਰਿਸ਼ ਕਰਦਾ ਹਾਂ ਕਿ ਉਹ ਮੰਚ ਤੇ ਆਉਣ ਤੇ ਕਿਸਾਨ ਵੀਰਾਂ ਦੇ ਨਾਲ ਦੋ ਸ਼ਬਦ ਸਾਂਝੇ ਕਰਨ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਹਾਂ ਤੁਹਾਡਾ ਆਪਣਾ ਭੋਟੂ ਸ਼ਾਹ, ਔਰ ਮੈਂ ਤੁਹਾਡੇ ਦਰਦ ਨੂੰ ਸਮਝਦਾ ਹੋਇਆ ਤੁਹਾਡੇ ਹੱਕ ਦੀ ਗੱਲ ਕਰਨ ਜਾ ਰਿਹਾ। ਸੋ ਭੋਟੂ ਸ਼ਾਹ ਵੱਲੋਂ ਇੱਥੇ ਪਹੁੰਚਣ ਤੇ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ। ਕਿਸਾਨ ਵੀਰੋ, ਤੁਹਾਡੇ ਪੱਖ ਦੀ ਗੱਲ ਕਰਨ ਜਾ ਰਿਹਾ। ਕਿਸਾਨ ਵੀਰੋ, ਨਾ ਡਰਿਓ ਇਸ ਹਨੇਰੀ ਤੋਂ, ਤੁਸੀਂ ਪਹਿਲਾਂ ਤੂਫਾਨ ਬੜੇ ਝੱਲੇ ਆ। ਇਹ ਉਸ ਜੱਟ ਨੂੰ ਦੱਬਣਾ ਚਾਹੁੰਦੇ ਆ ਜਿਹੜਾ ਪਹਿਲੇ ਕਰਜ਼ੇ ਥੱਲੇ ਹੈ, ਜਿਨ੍ਹਾਂ ਹੱਕ ਵਿੱਚ ਸਾਡੇ ਗੀਤ ਗਾਏ, ਭਰ ਦਿੱਤੇ ਜ਼ਖਮਾਂ ਦੇ ਟੋਏ ਆ। ਮੈਂ ਸ਼ੁਕਰਗੁਜ਼ਾਰ ਹਾਂ ਪੰਜਾਬੀ ਸਿੰਗਰਾਂ ਦਾ ਜਿਹੜੇ ਆ ਸਾਡੇ ਨਾਲ ਖੜੇ ਹੋਏ ਆ। ਮੈਂ ਗੱਲ ਕਰ ਰਿਹਾ ਕਿ ਵੋਟਾਂ ਪਾ ਕੇ ਵੀ ਸਾਨੂੰ ਸਾਡਾ ਹੱਕ ਨਹੀਂ ਮਿਲਿਆ, ਇਹ ਸਾਰਾ ਕੁਛ ਖਾ ਗਏ, ਸਾਨੂੰ ਕੱਖ ਨਹੀਂ ਮਿਲਿਆ, ਇਹ ਸਾਨੂੰ ਡੋਬ ਕੇ ਆਪੇ ਤਰ ਗਏ ਆ, ਤੇ ਅੱਜ ਅੰਨਦਾਤੇ ਭੁੱਖੇ ਮਰ ਗਏ ਆ। ਕੀ ਬਣੂ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਦੇ ਬਾਪੂ ਸੂਲੀ ਚੜ ਗਏ ਆ, ਜਿਨ੍ਹਾਂ ਦੇ ਬਾਪੂ ਸੂਲੀ ਚੜ ਗਏ ਆ। ਕਿਸਾਨ ਵੀਰੋ, ਅਸੀਂ ਤੁਹਾਡੇ ਦਿਲੋਂ ਨਾਲ ਆ, ਭੋਟੂ ਸ਼ਾਹ ਤੁਹਾਡੇ ਨਾਲ ਆ, ਸਾਡੇ ਚਾਚਾ ਜੀ ਬਹੁਤ ਅੱਛੀਆਂ ਗੱਲਾਂ ਕਰਕੇ ਗਏ ਆ। ਲਓ, ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੇਰੇ ਨਾਲ ਪਾਲੋ ਵੀ ਆਈ ਆ, ਉਹ ਵੀ ਕਿਸਾਨ ਵੀਰਾਂ ਦਾ ਦਰਦ ਸਾਂਝਾ ਕਰੇਗੀ, ਉਹਨਾਂ ਦੀ ਹੱਕ ਦੀ ਗੱਲ ਕਰੇਗੀ। ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਹੱਕ ਦੀ ਗੱਲ ਕਰਨੀ ਆ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਹਾਂਜੀ, ਆਓ ਪਾਲੋ ਜੀ। ਸਭ ਤੋਂ ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ ਮੇਰੇ ਵੱਲੋਂ, ਯਾਨੀ ਕਿ ਤੁਹਾਡੀ ਆਪਣੀ ਪਾਲੋ ਵੱਲੋਂ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਇਸ ਰੈਲੀ ਤੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੀ ਹਾਂ, ਤੇ ਮੈਂ ਕਿਸਾਨ ਵੀਰਾਂ ਦੇ ਹੱਕ ਵਿੱਚ ਕੁਝ ਲਾਈਨਾਂ ਕਹਿਣ ਜਾ ਰਹੀ ਹਾਂ, ਧਿਆਨ ਦੇਣਾ। ਜਦ ਜਦ ਵੀ ਪਰਖ ਦਾ ਸਮਾਂ ਆਂਦਾ, ਸੋਨਾ ਪਰਖਿਆ ਜਾਂਦਾ ਕਸਬੱਟੀਆਂ ਤੇ, ਮੋਤੀ ਛੱਪੜਾਂ ਦੇ ਵਿੱਚ ਨਾ ਹੋਣ ਪੈਦਾ, ਵਿਕਦੀ ਅਣਖ ਕਦੇ ਨਾ ਹੱਟੀਆਂ ਤੇ, ਜਿਨ੍ਹਾਂ ਸਬਕ ਕੁਰਬਾਨੀ ਦੇ ਯਾਦ ਰੱਖਣੇ, ਲਿਖ ਲੈਂਦੇ ਨੇ ਜਿਗਰ ਦੀਆਂ ਫੱਟੀਆਂ ਤੇ, ਪਾਉਂਦੇ ਅਮਰ ਸ਼ਹੀਦੀ ਦਲਵਾਗ ਸਿੰਘਾਂ, ਪਾਉਂਦੇ ਅਮਰ ਸ਼ਹੀਦੀ ਦਲਵਾਗ ਸਿੰਘਾਂ, ਸੂਰਮੇ ਲੜਦੇ ਗਰਦਨਾਂ ਕੱਟੀਆਂ ਤੇ, ਸੂਰਮੇ ਲੜਦੇ ਗਰਦਨਾਂ ਕੱਟੀਆਂ ਤੇ। ਅਸੀਂ ਸਬਕ ਪੜ੍ਹਾਉਣਾ ਵੀ ਜਾਣਦੇ ਆ ਤੇ ਪੜ੍ਹਨਾ ਵੀ ਜਾਣਦੇ ਆ, ਜੇ ਹੱਥ ਜੋੜਨ ਨਾਲ ਗੱਲ ਨਹੀਂ ਬਣਦੀ ਤੇ ਅਸੀਂ ਦੁਸ਼ਮਣਾਂ ਦੇ ਨਾਲ ਲੜਨਾ ਵੀ ਜਾਣਦੇ ਆ। ਸੋ ਕਿਸਾਨ ਵੀਰੋ, ਅਸੀਂ ਪ੍ਰਣ ਲਈਏ ਕਿ ਘਬਰਾਉਣਾ ਨਹੀਂ, ਜਿਵੇਂ ਕਿ ਅੰਗਰੇਜ਼ਾਂ ਨੂੰ ਇੱਥੋਂ ਭਜਾਇਆ ਸੀ, ਉਵੇਂ ਹੀ ਸਮੇਂ ਦੇ ਹਾਕਮਾਂ ਨੂੰ ਭਜਾਉਣਾ ਹੈ ਤੇ ਆਪਣੀ ਧਰਤੀ ਮਾਂ ਨੂੰ ਬਚਾਉਣਾ ਹੈ, ਤੇ ਆਪਣੀ ਧਰਤੀ ਮਾਂ ਨੂੰ ਬਚਾਉਣਾ ਹੈ, ਤੇ ਆਪਣੀ ਧਰਤੀ ਮਾਂ ਨੂੰ ਬਚਾਉਣਾ ਹੈ। ਧੰਨਵਾਦ। ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ।
ओए मेरे ऊपर ना चढ़ो, एक उधर मरो तो एक उधर मरो। ओ लाडो किथे है? आ सर जी चौंके च। अ 24 घंटे चौंके मरी रहनी है। ओए पोटू लबन आए, रोटी लबन नहीं आए? बाहर आ जा, अगे घट मोटी है। आ गए सर। अगे जाके देख ला पोटू शाह लबना है, गाढ़ा नहीं। चल उधर जाके लब। जी जी ना। पता नहीं किन्ने भर्ती करता, ये आप ही गुआचे पे है। पोटू कितों लबना इन्होंने, कितने चला गया? ओ लाडो ओए आजो, लब्बा कुछ? नहीं सर जी। हाँ नहीं सर जी, तेरे मुंह तो लगता तेनू बड़ा कुछ लब गया। तेनू? नहीं जनाब। कितने चला गया यार, सारे कमरे छान मारे है। उपर जाके है, उपर छाती आने से कमरा कितों होना? चलिए दफ्तर जाके देखने चलिए। चलो हाँ जी सर। नहीं हूँ जनाब, तो पहले निकलोगे? आ देखो जनाब, इन्हू जाके चेक कर, जिंदा की मर गया। मैं देखता जी। जी जनाब, जी जनाब, जी जनाब, तो लगता ड्यूटी करता सुत्ता पे। हाँ भाई, किथे भज गए तेरे ट्रैवल एजेंट पोटू ते पालो? इदा किदा भज गए? मैं तो हले उन्हां कोलों अपनी तनखाह लेनी है। ओ लोकां दा लखा रुपया लुट के भज गए, ते तेनू अपनी 1600 तनखाह दी पई है। भज गए मैं नहीं मानदा। ओए असी तां वड्डे वड्डे मनाते। हाँ जी। बंदे वांगू दस दे कि ओ गए किथे है। जनाब तुसी भी बंदे वांगू पुछ लो। ना असी ते तो जानवरां वांगू पुछदे पे आ। सीधा सीधा दस दे किथे दौड़ के गए हो। दौड़ गए जनाब, दौड़न भजन वालियां गल्लां तां बहुत पिछे रह गईयां। अजकल तां सारियां कोल महंगियां महंगियां गड्डियां ने, ते जनाब हुणी भी अपनी गड्डी च बह के घोड़का पिंड जौल फार्म ते गए ने। जौल फार्म? उत्थे की है जौल फार्म? उत्थे पिंदू जौल जी हुणा वल्लों नव जम्मियां बच्चियां दी लोहड़ी पाउंदे ने, ते गरीब परिवार दे मुंडे कुड़ियां दी शादी करवाई जांदी है। अच्छा लाडो, मैनूं पता लग गया, पोटू शाह ते पालो जोल फार्म शगन पान वास्ते गए है। अच्छा आपां वी उत्थे चलिए। चलो ओ टीटे गड्डी काढ। जी जनाब। आ जा। ਕੁੜਕੇ ਪਿੰਡ ਵਿੱਚ ਪੈਰੀਏ ਤੀ ਉਹਦੀ ਲੋਹੜੀ, ਕੁੜਕੇ ਪਿੰਡ ਵਿੱਚ ਪੈਰੀਏ ਤੀ ਉਹਦੀ ਲੋਹੜੀ, ਮੂੰਗਫਲੀ ਨਾਲ ਵੰਡਣੀ ਅਸੀਂ ਗੁੜ ਦੀ ਰੋੜੀ, ਜਲ ਫਰਮ ਵਿੱਚ ਪੈਰੀਏ ਤੀ ਉਹਦੀ ਲੋਹੜੀ, ਵਿੱਚ ਖੁਸ਼ੀ ਦੇ ਨੱਚਦੇ ਅੰਬਰਾਂ ਦੇ ਤਾਰੇ, ਧੀਆਂ ਨੂੰ ਪੁੱਤਾਂ ਤੋਂ ਵੱਧ ਕੇ ਕਰ ਲੋ ਪਿਆਰੇ, ਭਾਈ ਦੇ ਨਾਲ ਜੇ ਭੈਣ ਹੋਵੇ ਫਿਰ ਬਣਦੀ ਜੋੜੀ। ਟੋਲੀਆ ਤੁਮੀ ਇੱਕ ਬੋਲੀ ਪਾ ਦੇ ਯਾਰ। ਨੱਚ ਲੋ ਨੀ ਕੁੜੀਓ ਨੀ ਗਾ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ ਨੀ ਗਾ ਲੋ ਨੀ ਕੁੜੀਓ, ਨੱਚਣਾ ਗਾਣਾ ਲੈ ਜਾਊਗਾ ਕੋਈ ਭੂਜੜ ਜਾ ਜੱਟ ਲੈ ਜਾਊਗਾ, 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 ਕੋਈ ਭੂਜੜ ਜਾ ਜੱਟ ਲੈ ਲੋਹੜੀ ਹੁੰਦੀ ਤੇ ਤੁਸੀਂ ਸ਼ਰਾਬ ਪੀ ਕੇ ਭੰਗੜੇ ਪਾਉਣੇ ਸੀ, ਢੋਲ ਵਜਾਉਣੇ ਸੀ, ਇਹ ਅੱਜ ਬੰਦ ਕਰਵਾਉਣ ਆ ਗਏ ਹੋ ਕਿਉਂਕਿ ਇਹ ਕੁੜੀਆਂ ਦੀ ਲੋਹੜੀ ਆ। ਉਹ ਸ਼ੁਕਰ ਕਰੋ ਇੰਸਪੈਕਟਰ ਸਾਹਿਬ, ਸ਼ੁਕਰ ਕਰੋ, ਪੰਜਾਬ ਦੇ ਕਲਾਕਾਰਾਂ ਨੇ ਧੀਆਂ ਦੇ ਹੱਕ ਵਿੱਚ ਗੀਤ ਗਾਏ, NRI ਵੀਰਾਂ ਨੇ ਸਾਡੀ ਸੋਚ ਬਦਲੀ, ਤਾਂ ਅਸੀਂ ਪੰਜਾਬ ਵਿੱਚ ਧੀਆਂ ਦੀ ਲੋਹੜੀ ਪਾਉਣ ਲੱਗੇ ਹਾਂ। ਪਹਿਲਾਂ ਤਾਂ ਧੀਆਂ ਨੂੰ ਕੁੱਖਾਂ ਵਿੱਚ ਹੀ ਮਰਵਾ ਦਿੱਤਾ ਜਾਂਦਾ ਸੀ, ਉਹ ਜਿਹੜੀਆਂ ਧੀਆਂ ਨਰਸਾਂ ਜਾਂ ਡਾਕਟਰ ਬਣ ਕੇ ਸਾਡੀ ਜਾਨ ਦੀ ਰੱਖਿਆ ਕਰਦੀਆਂ ਨੇ, ਅਸੀਂ ਉਹਨਾਂ ਦੀਆਂ ਜਾਨਾਂ ਲੈਣ ਤੁਰੇ ਹੋਏ ਹਾਂ। ਜਿਹੜੀਆਂ ਧੀਆਂ BSF ਵਿੱਚ ਭਰਤੀ ਹੋ ਕੇ ਬਾਰਡਰ ਤੇ ਸਾਡੀ ਜਾਨ ਦੀ ਰੱਖਿਆ ਕਰਦੀਆਂ ਨੇ, ਅੱਜ ਅਸੀਂ ਉਹਨਾਂ ਨੂੰ ਕੁੱਖਾਂ ਵਿੱਚ ਮਾਰਨ ਚੱਲੇ ਆ। ਹੁਣ ਤਾਂ ਸਰਕਾਰ ਵੀ ਕਹਿੰਦੀ ਏ ਬੇਟੀ ਬਚਾਓ
बेटी पढ़ाओ ते नाल मैं भी कहनी आ कि तियां नू पढ़ाइए लिखाइए पुत्तां दे बराबर हक दवाइए मुंडा जम्मन ते ता सारे बधाइयां दिंदे ही ने ती जम्मन ते मिलन बधाइयां कोई ऐसी रीत चलाइए कोई ऐसी रीत चलाइए। ओ बस कर बीबी बस कर मैं ते तियां दी लोहड़ी बंद करवाउण वास्ते नहीं आया ओ मेरियां अपनियां दो तियां मैं इत्थे पोटू शाह नू गिरफ्तार करन वास्ते आया पोटू शाह नू गिरफ्तार करदे ओ की कीता पोटू शाह ने ओने पखा छत वाला चोरी कीता है ओए छत वाला पखा चाचा 1200 रुपए दा आंदा मैं ते इनू गिरफ्तार करना आया ने लखां दा घोटाला कीता है लखां दा घोटाला ओ जाओ पहला जाके ओना मंत्रियां नू गिरफ्तार करो जेड़े अरबां दे घोटाले करके ते अपने महल खड़े करी फिरदे ने गल्लां मारदे आ ओ मेरे भोले भाले भतीजे पोटू नू एवें गिरफ्तार करन आए हो ओहो इंस्पेक्टर साहब दसो ता सही पोटू शाह ने कीता की आ की कीता इने इने कई लोकां नू लखां दा चूना लाया ਸਾਡੇ ਕੋਲ ਰਿਟਨ ਕੰਪਲੇਂਟ ਆਈ ਹੈ ਹਾਏ ਹਾਏ ਰਿਟਨ ਕੰਪਲੇਂਟ ਕਿੰਨੇ ਕਰ ਦਿੱਤੀ ਸੁਣ ਫਿਰ ਪਹਿਲੀ ਕੰਪਲੇਂਟ ਆਈ ਹੀਰ ਰਾਂਝੇ ਕੋਲੋਂ ਜਿਨ੍ਹਾਂ ਦਾ ਇਹਨੇ 50 ਲੱਖ ਰੁਪਏ ਮਾਰਿਆ ਉਹ ਟੌਪ 10 ਮੰਗਤਾ ਉਹਦੇ ਕੋਲੋਂ ਵੀ 50 ਲੱਖ ਰੁਪਏ ਲਾਇਆ ਤੀਜੀ ਕੰਪਲੇਂਟ ਆਈ ਜੱਗੂ ਦਾਦੇ ਕੋਲੋਂ ਉਹ ਵੀ ਇਹ ਸਾਰੇ ਤੇ ਆਮ ਇਨਸਾਨ ਸੀਗੇ ਆਮ ਨਾਗਰਿਕ ਸੀਗੇ ਇਹਨੇ ਤੇ ਮੰਤਰੀ ਨੂੰ ਨਹੀਂ ਬਖਸ਼ਿਆ ਉਹਦੇ ਕੋਲੋਂ ਵੀ 25 ਲੱਖ ਲੈ ਕੇ ਆ ਗਿਆ ਪੁੱਛੋ ਨੂੰ ਇੰਸਪੈਕਟਰ ਸਾਹਿਬ ਮੇਰੀ ਗੱਲ ਸੁਣੋ ਉਹ ਪੈਸੇ ਰਾਂਝੇ ਦੇ ਨਹੀਂ ਸੀ ਉਹ ਪੈਸੇ ਹੀਰ ਦੇ ਪਿਓ ਦੇ ਸੀਗੇ ਉਹਨੇ ਧੋਖੇ ਨਾਲ ਆਪਣੇ ਅਕਾਊਂਟ 'ਚ ਕਰਵਾਏ ਸੀ ਅਤੇ ਮੈਂ ਉਹ ਪੈਸੇ 50 ਲੱਖ ਰੁਪਈਆ ਹੀਰ ਦੇ ਅਕਾਊਂਟ ਵਿੱਚ ਕਰਵਾ ਦਿੱਤਾ ਗਵਾਹ ਹੀਰ ਖੜੀ ਆਪ ਦੱਸ ਸਕਦੀ ਹੈ ਜੀ ਇੰਸਪੈਕਟਰ ਸਾਹਿਬ ਇਹ ਬਿਲਕੁਲ ਠੀਕ ਕਹਿ ਰਹੇ ਨੇ ਇਹਨਾਂ ਨੇ ਸੱਚਮੁੱਚ ਮੇਰੇ ਪਿਓ ਦੇ ਪੈਸੇ ਵਾਪਸ ਕਰ ਦਿੱਤੇ ਨੇ ਤੇ ਉਹ ਰਾਂਝਾ ਰਾਂਝੇ ਨੂੰ ਮੈਂ ਤੋੜਾ ਦਿੱਤਾ ਕਿਉਂਕਿ ਉਹ ਫਰਾਡੀ ਸੀ ਤੇ ਮੰਤਰੀ ਦਾ 25 ਲੱਖ ਰੁਪਈਆ ਇੰਸਪੈਕਟਰ ਸਾਹਿਬ ਉਹ ਮੰਤਰੀ ਸਾਹਿਬ ਨੂੰ 25 ਲੱਖ ਰੁਪਈਆ ਗ੍ਰਾਂਟ ਆਈ ਸੀ ਗਰੀਬਾਂ ਦੀ ਬਸਤੀ ਵਿੱਚ ਟੂਬਲ ਲਵਾਉਣ ਲਈ ਤੇ ਮੰਤਰੀ ਸਾਹਿਬ ਨੇ ਸੋਚਿਆ ਕੋਈ ਨਹੀਂ ਕਿਹੜਾ ਪਤਾ ਲੱਗਣਾ ਤੇ ਮੰਤਰੀ ਸਾਹਿਬ ਨੇ ਸੋਚਿਆ ਮੈਂ ਮੁੰਡਾ ਬਾਹਰ ਭੇਜ ਦਿੰਦਾ ਇਹ ਤੇ ਹਲੇ ਸੋਚ ਹੀ ਰਹੇ ਨੇ ਤੇ ਮੈਂ ਉੱਥੇ ਟੂਬਲ ਲਵਾ ਵੀ ਦਿੱਤਾ ਹੈ ਤੁਸੀਂ ਜਾ ਕੇ ਨਹਾ ਵੀ ਸਕਦੇ ਹੋ ਤੇ ਪਾਣੀ ਵੀ ਪੀ ਸਕਦੇ ਹੋ ਤੇ ਉਹ ਜੱਗੂ ਦਾਦੇ ਦੇ ਪੈਸੇ ਜੱਗੂ ਦਾਦੇ ਦੀ ਗੱਲ ਕਰਦੇ ਹੋ ਜੱਗੂ ਦਾਦੇ ਦੇ ਪੈਸੇ ਪਤਾ ਕਿੱਥੋਂ ਆਉਂਦੇ ਉਹ ਬੰਦਾ ਹਫ਼ਤਾ ਵਸੂਲਦਾ ਗਰੀਬ ਰੇੜੀ ਵਾਲਿਆਂ ਕੋਲ ਗਰੀਬ ਦੁਕਾਨਦਾਰਾਂ ਦੀ ਧੌਣ ਤੇ ਛੁਰੀ ਰੱਖ ਕੇ ਪੈਸੇ ਇਕੱਠੇ ਕਰਦਾ ਸੀ ਜਿੱਥੋਂ ਪੈਸੇ ਆਏ ਸੀ ਤੇ ਮੈਂ ਉੱਥੇ ਦੇ ਆਇਆ ਆ ਤਾਂ ਠੀਕ ਹੈ ਪਰ ਟੌਪ 10 ਮੰਗਤੇ ਦਾ ਕੀ ਕਸੂਰ ਮੰਗਤੇ ਟੌਪ 10 ਦੇ ਪੈਸੇ ਇੰਸਪੈਕਟਰ ਸਾਹਿਬ ਮੈਂ ਬਿਰਧ ਆਸ਼ਰਮ ਪਹੁੰਚਾ ਦਿੱਤੇ ਕਿਉਂਕਿ ਅੱਜ ਕੱਲ੍ਹ ਸਾਨੂੰ ਆਪਣੇ ਬਜ਼ੁਰਗ ਮਾਂ ਪਿਓ ਦੀ ਲੋੜ ਨਹੀਂ ਹੈ ਇਸ ਕਰਕੇ ਉੱਥੇ ਪੈਸਿਆਂ ਦੀ ਬਹੁਤ ਲੋੜ ਹੈ ਉੱਥੇ ਖੁੱਲ੍ਹ ਗਿਆ ਬਿਰਧ ਆਸ਼ਰਮ ਉੱਥੇ ਖੁੱਲ੍ਹ ਗਿਆ ਬਿਰਧ ਆਸ਼ਰਮ ਪਰ ਸਾਨੂੰ ਨਹੀਂ ਆ ਰਹੀ ਸ਼ਰਮ ਇਹ ਬਿਰਧ ਆਸ਼ਰਮ ਕਿਉਂ ਖੁੱਲ੍ਹ ਰਹੇ ਆ ਕਿਉਂਕਿ ਅਸੀਂ ਬੁਢਾਪੇ ਦੇ ਵਿੱਚ ਆਪਣੇ ਮਾਂ ਪਿਓ ਨੂੰ ਸਹਾਰਾ ਨਹੀਂ ਦੇ ਸਕਦੇ ਉਹ ਜਿਨ੍ਹਾਂ ਨੇ ਸਾਡੀਆਂ ਫਸਲਾਂ ਲਾਈਆਂ ਅੱਜ ਉਹਨਾਂ ਦੀਆਂ ਜੜ੍ਹਾਂ ਵੱਢੀ ਜਾਂਦੇ ਹਾਂ ਆਪਣੇ ਬੱਚਿਆਂ ਮਗਰ ਆਪਣੀਆਂ ਔਰਤਾਂ ਮਗਰ ਲੱਗ ਉਹਨਾਂ ਨੂੰ ਬਿਰਧ ਆਸ਼ਰਮ ਛੱਡੀ ਜਾਂਦੇ ਹਾਂ ਉਹ ਮੇਰੀ ਗੱਲ ਸੁਣੋ ਬਜ਼ੁਰਗਾਂ ਨੂੰ ਇਸ ਉਮਰੇ ਕੋਠੀਆਂ ਜਾਂ ਕਾਰਾਂ ਦੀ ਲੋੜ ਨਹੀਂ ਹੈ ਉਹਨਾਂ ਨੂੰ ਸਾਡੇ ਪਿਆਰਾਂ ਦੀ ਲੋੜ ਹੈ ਉਹ ਜਿਹੜੇ ਬਜ਼ੁਰਗਾਂ ਨੂੰ ਅੱਜ ਅਸੀਂ ਬਿਰਧ ਆਸ਼ਰਮਾਂ 'ਚ ਛੱਡ ਆਉਂਦੇ ਹਾਂ ਅਗਲੇ ਜਨਮ 'ਚ ਕੀ ਹੁੰਦਾ ਉਹ ਸਾਨੂੰ ਪੈਦਾ ਕਰਦਿਆਂ ਹੀ ਮਰ ਜਾਂਦੇ ਆ ਫਿਰ ਸਾਨੂੰ ਸਜ਼ਾ ਮਿਲਦੀ ਹੈ ਸਾਰੀ ਜ਼ਿੰਦਗੀ ਯਤੀਮਾਂ ਵਾਂਗੂ ਸਾਨੂੰ ਕੱਢਣੀ ਪੈਂਦੀ ਹੈ ਵਾਹ ਪੱਟੂ ਸ਼ਾਹ ਵਾਹ ਤੇਰੀਆਂ ਸਾਰੀਆਂ ਗੱਲਾਂ ਮੈਂ ਸਮਝ ਗਿਆ ਪਰ ਮੈਨੂੰ ਤੇਰੀ ਇੱਕ ਗੱਲ ਸਮਝ ਨਹੀਂ ਆਈ ਉਹ ਕਿਹੜੀ ਇੰਸਪੈਕਟਰ ਸਾਹਿਬ ਜੇ ਤੂੰ ਇਹ ਸਾਰੇ ਪੈਸੇ ਅੰਦਰ ਨਹੀਂ ਸੀ ਕਰਨੇ ਫਿਰ ਇਹ ਟਰੈਵਲ ਏਜੰਸੀ ਕਿਉਂ ਖੋਲ੍ਹੀ ਸੀ ਇੰਸਪੈਕਟਰ ਸਾਹਿਬ ਮੈਂ ਤੁਹਾਨੂੰ ਦੱਸਦਾ ਇਹ ਮੇਰੇ ਚਾਚਾ ਜੀ ਨੇ ਆਈਡੀਆ ਦਿੱਤਾ ਸੀ ਕਿ ਪੋਟੂ ਸ਼ਾਹ ਟਰੈਵਲ ਏਜੰਸੀ ਖੋਲ੍ਹ ਤੇ ਮੈਂ ਪਾਲੋ ਨਾਲ ਰਲ ਕੇ ਟਰੈਵਲ ਏਜੰਸੀ ਖੋਲ੍ਹੀ ਅਤੇ ਜਦੋਂ ਮੈਂ ਟਰੈਵਲ ਏਜੰਸੀ ਦੇ ਵਿੱਚ ਪਿਆ ਅਤੇ ਸਾਡੇ ਪੰਜਾਬ ਦੇ ਕੁਛ ਨੌਜਵਾਨ ਕੁਛ ਬੱਚੇ ਨਕਲੀ ਟਰੈਵਲ ਏਜੰਟਾਂ ਦੇ ਧੱਕੇ ਚੜ੍ਹ ਕੇ ਡੌਂਕੀਆਂ ਲਾ ਕੇ ਜਾ ਰਹੇ ਆ ਅਤੇ ਆਪਣੀਆਂ ਜਾਨਾਂ ਗਵਾ ਰਹੇ ਆ ਉਹਨਾਂ ਦੀ ਫੈਮਿਲੀ ਕੋਰਟ ਅਤੇ ਕਚਹਿਰੀ ਜਾ ਕੇ ਚੀਖਦੀ ਆ ਔਰ ਜਿਹੜੇ ਪੁੱਤ ਨੇ ਕਦੇ ਮੁੜ ਕੇ ਨਹੀਂ ਆਉਣਾ ਮਾਂ ਅੱਜ ਵੀ ਉਹਨੂੰ ਬੂਹੇ 'ਚ ਖੜ੍ਹ ਕੇ ਉਡੀਕਦੀ ਹੈ ਕੋਈ ਉਹਨਾਂ ਨੂੰ ਇਨਸਾਫ਼ ਨਹੀਂ ਮਿਲਦਾ ਸੋ ਮੈਂ ਉਪਰਾਲਾ ਕੀਤਾ ਕਿ ਮੈਂ ਪੰਜਾਬ ਦੇ ਬੱਚਿਆਂ ਨੂੰ ਪੰਜਾਬੀਆਂ ਨੂੰ ਮੈਸੇਜ ਦੇ ਸਕਾਂ ਕਿ ਸਰਕਾਰ ਨੇ ਬਹੁਤ ਸਾਰੇ ਰਸਤੇ ਖੋਲ੍ਹੇ ਆ ਲੀਗਲ ਤਰੀਕੇ ਨਾਲ ਬਾਹਰ ਜਾਓ ਵੀਜ਼ਾ ਲਵਾ ਕੇ ਲੀਗਲ ਤਰੀਕੇ ਨਾਲ ਬਾਹਰ ਜਾਓ ਜੰਗਲਾਂ 'ਚ ਧੱਕੇ ਖਾ ਕੇ ਆਪਣੀਆਂ ਜਾਨਾਂ ਨਾ ਗਵਾਓ ਵਾਹ ਪੋਟੂ ਵਾਹ ਤੂੰ ਤਾਂ ਸਾਰਿਆਂ ਦੀਆਂ ਅੱਖਾਂ ਹੀ ਖੋਲ੍ਹ ਦਿੱਤੀਆਂ ਵਾਕਈ ਪੋਟੂ ਸ਼ਾਹ ਆਏ ਤਾਂ ਅਸੀਂ ਤੈਨੂੰ ਗ੍ਰਿਫਤਾਰ ਕਰਨ ਸੀਗੇ ਪਰ ਅੱਜ ਤੈਨੂੰ ਗ੍ਰਿਫਤਾਰ ਨਹੀਂ ਕਰਾਂਗੇ ਬਲਕਿ ਇਹ ਸਾਰੇ ਲੋਕ ਤੇ ਅਸੀਂ ਪੁਲਿਸ ਵਾਲੇ ਤੈਨੂੰ ਸਲਿਊਟ ਕਰਾਂਗੇ ਜੈ ਹਿੰਦ ਬਣ ਗਿਆ ਭਾਈ।